हेलो स्टूडेंट्स, आज दे लेक्चर दे विच असीं दो टॉपिक स्टडी करांगे। एक व्हील सिलेंडर है ते दूसरा मास्टर सिलेंडर। व्हील सिलेंडर ते मास्टर सिलेंडर दोनों ही एक तरह हाइड्रोलिक ब्रेक सिस्टम दे पार्ट ने। उन्हां बारे असीं अज डिटेल दे विच स्टडी करांगे वी व्हील सिलेंडर की करता है ते मास्टर सिलेंडर की करता है। पहले असीं गल करदे हां व्हील सिलेंडर दी। कहिंदे जिहड़ा व्हील सिलेंडर है वो एक इंपोर्टेंट पार्ट है हाइड्रोलिक ब्रेक सिस्टम का। किसी भी आप जो हाइड्रोलिक ब्रेक सिस्टम की गल करांगे तो वो जो व्हील सिलेंडर है वो एक मोस्ट इंपोर्टेंट पार्ट है जिहड़े जिन्होंने असं यूज करते हैं हाइड्रोलिक ब्रेक सिस्टम के। जे आप कंसट्रक्शन की गल करते हैं तो उन्होंने फिगर के कंसट्रक्शन दिखाई है सानू। यह जी फिगर है यह व्हील सिलेंडर की है। किदा व्हील सिलेंडर कंसट्रक्ट किया गया है वह दिखाया है। असं स्टडी करते हैं तो कंसट्रक्शन देखते हैं। इट कंसिस्ट ऑफ ए सिलेंडर बॉडी। कहिंदे यार इस की है एक सिलेंडर की बॉडी है। यह जी बाहर की पूरी बॉडी है इनू सिलेंडर बॉडी कहता उन्होंने। अंदर की ने पिस्टन लगे ने। यह देखो यह जो दो पिस्टनस ने दोनों साइड से पिस्टन लगे ने। रबड़ के कप्स ने अंदर रबड़ के कप लगाए ने जी लीकेज को रोकते हैं। अंदर ये ऑयल ने आना है प्रैशराइज ऑयल ने आना है। प्रैशराइज ऑयल की लीकेज को रोकने के लिए रबड़ के कप ने। इस तो इलावा की है एक कोयल स्प्रिंग है नाल एक कोयल स्प्रिंग लगा अंदर। कोयल स्प्रिंग तो इलावा एक ब्लीडर वॉल्व है। ब्लीडर वॉल्व कह लो या ऑयल होल कह लो मतलब एक इदा का वॉल्व है जिदे चो असी ब्लीडिंग ऑयल नू बाहर कर सकते हैं। ब्लीडिंग करन दे लई ऑयल नू बाहर कर सकते हैं। आपां नाम रखता ब्लीडर वॉल्व। द सिलेंडर बॉडी कंटेन्स टू होल्स विच प्रोवाइड कनैक्शन फॉर द पाइपलाइन एंड ब्लीडर वॉल्व। कहिंदे सिलेंडर की बॉडी दे विच दो होल होंगे। उन्हां दो होल्स का काम की होएगा वह कनैक्शन प्रोवाइड करनगे। कहदा कनैक्शन प्रोवाइड करेंगे एक इनलैट कनैक्शन हो गया जिन्होंने असी पाइपलाइन कहता तो एक आउटलैट कनैक्शन हो गया जिन्होंने असी ब्लीडर वॉल्व कहता। ठीक है जी। इस सिलेंडर दे विच तेल आन का भी राह होएगा तो तेल जान का भी राह होएगा। जिहड़ा तेल आन का जा राह होएगा वह पाइपलाइन के नाल जुड़िया होएगा तो जिथों तेल बाहर निकलेगा वह ब्लीडर वॉल्व होएगा। सो हजे तक आप व्हील सिलेंडर की स्टडी किया भी व्हील सिलेंडर जड़ा है वह किसी भी हाइड्रोलिक ब्रेक सिस्टम का एक इंपोर्टेंट पार्ट है। कंसट्रक्शन जी है वह बिल्कुल सिंपल है। उन्होंने फिगर के कंसट्रक्शन दिखाती है। व्हील सिलेंडर के है कि सिलेंडर बॉडी है पिस्टन ने रबड़ के कप्स ने कोयल स्प्रिंग है तो ब्लीडर वॉल्व है। यह पांच छह चीज़ा ने जिन्हों तो मिल के व्हील सिलेंडर बनाया गया। यह तो पता होना चाहिए सिलेंडर बॉडी पिस्टनस रबड़ कप्स एंड कोयल स्प्रिंग एंड ब्रीडर वॉल्व। इन्ह चीज़ों तो मिल के व्हील सिलेंडर बनया। दी सिलेंडर बॉडी कंटेन्स टू होल। जिहड़ी सिलेंडर की बॉडी है उहदे विच दो होल ने विच प्रोवाइड कनैक्शन फॉर द पाइपलाइन एंड ब्रीडर वॉल्व। यह जिहड़े दो होल ने यह दो होल कादे वास्ते ने यह कनैक्शन देन वास्ते ने। कनैक्शन कादे देने एक पाइपलाइन का कनैक्शन हो गया एक ब्लीडर वॉल्व का कनैक्शन हो गया। मतलब व्हील सिलेंडर के अंदर जिहड़ा तेल आएगा वह किसी पाइप के थ्रू आएगा। वह पाइप जिथे जुड़ी होएगी पहला कनैक्शन हो गया पहला होल हो गया तो दूसरा होल केड़ा हो गया जिहड़ा ब्लीडर वॉल्व है जिथों आप तेल नू बाहर कढ़ना है। तेल नू बाहर कढ़न दे लई भी होल प्रोवाइड किया गया होगा। सो तुसीं इहदे च व्हील सिलेंडर देखते पे हो पिस्टन लगे ने एक इधर पिस्टन लगा एक दूसरी साइड से पिस्टन लगा है। इदा ही रबड़ के दो कप लगे ने। और रबड़ के कप की करते हैं एक तरह लीक प्रूफ बनाते हैं इनू। सेंटर के की है एक कोयल स्प्रिंग है। कोयल स्प्रिंग तो इलावा बाहर की बॉडी भी है सिलेंडर बॉडी। डस्ट कवर लगे ने ता जो डस्ट वगैरह अंदर एंटर ना कर सके। हुण अगों की कहिंदे हो वी सिलेंडर बारे। दी कोयल स्प्रिंग इन साइड द सिलेंडर कीप्स द रबड़ कप इन द पोजिशन विद द पिस्टन। कहिंदे जिहड़े कोयल स्प्रिंग लगा ना अंदर वह कोयल स्प्रिंग का काम की है। द कोयल स्प्रिंग इन साइड द सिलेंडर जिहड़ा कोयल स्प्रिंग सिलेंडर के अंदर लगा है वह की करता है रबड़ के कप न अपनी पोजिशन पर रखता है विद द पिस्टन। जिहड़े पिस्टन ने पिस्टन के अगे की लगा रबड़ कप लगा है। इधर भी पिस्टन है पिस्टन के अगे की लगा रबड़ कप लगा है। स्प्रिंग की करता पाया स्प्रिंग रबड़ कप नी पोजिशन पर रखता पाया। देखो यह स्प्रिंग ने की किया रबड़ कप नी पोजिशन पर रखने की कोशिश की। जो प्रैशराइज होल प्रैशराइज ऑयल आएगा वह ऑयल की करेगा यह कप उत्ते फोर्स पाएगा इस कप उत्ते फोर्स पाएगा। जो कप उत्ते फोर्स पेगी कप अगे फोर्स पाएंगे पिस्टन उत्ते। जो पिस्टन पर फोर्स पेगी तो पिस्टन बाहर नू जाण दी कोशिश करेगा। जो पिस्टन बाहर नू जाण दी कोशिश करेगा तो जिहड़े साडे साइड ते ब्रेक शू लगे ने ब्रेक शू एक्सपैंड होणगे। सो की गल बनी इत्थे वी जिहड़ा कहिंदे जिहड़ा कोयल स्प्रिंग लगा है ना वह कोयल स्प्रिंग क्यों लगा है सिलेंडर के अंदर। ता जो जिहड़े
ਪਿਸਟਨ ਨੇ ਨਾ, ਇਹ ਜਿਹੜੇ ਪਿਸਟਨ ਨੇ ਜਾਂ ਜਿਹੜੇ ਰਬੜ ਕੱਪ ਨੇ, ਇਹ ਆਪਣੀ ਪੋਜੀਸ਼ਨ ਤੇ ਰਹਿਣ। ਜੇ ਇਹ ਸਪਰਿੰਗ ਇੱਥੇ ਨਾ ਹੋਵੇ ਨਾ, ਤੇ ਕੋਈ ਪਿਸਟਨ ਕਿੱਧਰ ਨੂੰ ਤੁਰਿਆ ਹੋਵੇ ਤੇ ਕੋਈ ਪਿਸਟਨ ਕਿੱਧਰ ਨੂੰ ਤੁਰਿਆ ਹੋਵੇ, ਜਦੋਂ ਇਹਦੇ ਤੇ ਹਾਈਡ੍ਰੋਲਿਕ ਆਇਲ ਨੇ ਪ੍ਰੈਸ਼ਰ ਪਾਉਣਾ ਹੈ ਤੇ ਪਿਸਟਨ ਨੇ ਬਾਹਰ ਜਾਣਾ ਹੈ, ਠੀਕ ਹੈ। ਪਿਸਟਨ ਨੂੰ ਵਾਪਸ ਕਿਹਨੇ ਆਪਣੀ ਜਗ੍ਹਾ ਤੇ ਲੈ ਕੇ ਆਉਣਾ? ਇਹ ਵਾਲੇ ਸਪਰਿੰਗ ਨੇ, ਇਹ ਜਿਹੜਾ ਕੋਇਲ ਸਪਰਿੰਗ ਲੱਗਾ ਹੈ, ਇਹਨੇ ਰਬੜ ਕੱਪਸ ਨੂੰ ਤੇ ਪਿਸਟਨ ਨੂੰ ਵਾਪਸ ਆਪਣੀ ਜਗ੍ਹਾ ਤੇ ਲੈ ਕੇ ਆਉਣਾ ਹੈ। ਦੀ ਰਬੜ ਕੱਪਸ ਅਵੋਇਡ ਦੀ ਲੀਕੇਜ ਆਫ ਫਲੂਇਡ ਆਊਟ ਆਫ ਦੀ ਵੀਲ ਸਿਲੰਡਰ। ਜਿਹੜੇ ਰਬੜ ਕੱਪ ਲੱਗੇ ਨੇ, ਰਬੜ ਕੱਪ ਕਾਹਦੇ ਵਾਸਤੇ ਲੱਗੇ ਨੇ? ਤਾਂ ਜੋ ਇੱਕ ਤਾਂ ਮਿੱਟੀ ਵਗੈਰਾ ਅੰਦਰ ਨਾ ਆਵੇ, ਇਹ ਸਿਸਟਮ ਦੇ ਅੰਦਰ ਮਿੱਟੀ ਵਗੈਰਾ ਨਾ ਆਵੇ, ਅਤੇ ਦੂਜੀ ਕੀ ਹੈ, ਲੀਕੇਜ ਨਾ ਹੋਵੇ। ਜੇ ਆਪਾਂ ਰਬੜ ਕੱਪ ਦੀ ਜਗ੍ਹਾ ਇਕੱਲੇ ਪਿਸਟਨ ਲਗਾ ਦਿੰਦੇ ਨਾ, ਮੰਨ ਲਓ ਉੱਥੇ ਰਬੜ ਕੱਪ ਨਾ ਹੁੰਦਾ, ਖਾਲੀ ਪਿਸਟਨ ਹੁੰਦਾ, ਅਤੇ ਉਹ ਪਿਸਟਨ ਕੀ ਸੀਗਾ, ਪਿਸਟਨ ਨੇ ਜਦੋਂ ਚੱਲਣਾ ਸੀਗਾ, ਪਿਸਟਨ ਨੇ ਘੱਸਣਾ ਸੀਗਾ, ਉਸ ਪਿਸਟਨ ਦੇ ਘੱਸਣ ਦੇ ਨਾਲ ਕੀ ਹੋਣਾ ਸੀਗਾ, ਇੱਥੇ ਲੀਕੇਜ ਵਗੈਰਾ ਸਟਾਰਟ ਹੋਈ ਨਹੀਂ ਸੀਗੀ। ਲੀਕੇਜ ਵਗੈਰਾ ਨੂੰ ਰੋਕਣ ਦੇ ਲਈ ਅਸੀਂ ਕੀ ਕੀਤਾ, ਅਸੀਂ ਰਬੜ ਦੇ ਕੱਪ ਲਗਾ ਤੇ, ਉਸ ਰਬੜ ਦੇ ਕੱਪ ਨੇ ਕੀ ਕੀਤਾ, ਲੀਕੇਜ ਨੂੰ ਬਿਲਕੁਲ ਰੋਕਤਾ, ਇੱਕ ਤਰ੍ਹਾਂ ਲੀਕ ਪਰੂਫ ਚੀਜ਼ ਬਣਾ ਦਿੱਤਾ, ਇਸ ਜਗ੍ਹਾ ਤੇ ਲੀਕ ਪਰੂਫ ਜੁਆਇੰਟ ਬਣਾ ਦਿੱਤਾ। ਦੀ ਪਿਸਟਨ ਟਰਾਂਸਮਿਟਸ ਫਲੂਇਡ ਪ੍ਰੈਸ਼ਰ ਟੂ ਦੀ ਬ੍ਰੇਕਸ ਬ੍ਰੇਕ ਸ਼ੂਜ਼ ਫੋਰ ਦੀ ਐਪਲੀਕੇਸ਼ਨ ਆਫ ਬ੍ਰੇਕਸ। ਜਿਹੜਾ ਪਿਸਟਨ ਹੈ ਉਹ ਕੀ ਕਰਦਾ, ਜਿਹੜਾ ਫਲੂਇਡ ਪ੍ਰੈਸ਼ਰ ਸੀਗਾ, ਹਾਈਡ੍ਰੋਲਿਕ ਆਇਲ ਦਾ ਜਿਹੜਾ ਪ੍ਰੈਸ਼ਰ ਸੀਗਾ, ਉਹਨਾਂ ਨੂੰ ਬ੍ਰੇਕ ਸ਼ੂ ਨੂੰ ਟਰਾਂਸਮਿਟ ਕਰੇਗਾ ਫੋਰ ਦੀ ਐਪਲੀਕੇਸ਼ਨ ਆਫ ਬ੍ਰੇਕ, ਤਾਂ ਜੋ ਬ੍ਰੇਕਸ ਲੱਗ ਜਾਣ। ਇਸ ਕਰਕੇ ਜੇ ਮਤਲਬ ਕੀ ਸੀਗਾ, ਪ੍ਰੈਸ਼ਰਾਈਜ਼ ਆਇਲ ਆਇਆ, ਪ੍ਰੈਸ਼ਰਾਈਜ਼ ਆਇਲ ਇੱਥੇ ਆ ਗਿਆ, ਇਸ ਚੈਂਬਰ 'ਚ ਜਦੋਂ ਪ੍ਰੈਸ਼ਰਾਈਜ਼ ਆਇਲ ਆਇਆ, ਉਹ ਸਾਰਾ ਪ੍ਰੈਸ਼ਰ ਰਬੜ ਕੱਪ ਉੱਤੇ ਪਿਆ, ਰਬੜ ਕੱਪ ਨੇ ਪਿਸਟਨ ਦੇ ਉੱਤੇ ਪ੍ਰੈਸ਼ਰ ਪਾਇਆ। ਅੱਗੋਂ ਪਿਸਟਨ ਦਾ ਕੰਮ ਕੀ ਹੈ, ਉਸ ਪ੍ਰੈਸ਼ਰਾਈਜ਼ ਫਲੂਇਡ ਨੂੰ ਕਾਹਦੇ 'ਚ ਕਨਵਰਟ ਕਰਨਾ, ਇਹ ਇੱਦਾਂ ਦੀ ਫੋਰਸ ਵਿੱਚ ਕਨਵਰਟ ਕਰਨਾ ਜਿਹੜੀ ਬ੍ਰੇਕ ਸ਼ੂ ਨੂੰ ਓਪਨ ਕਰ ਸਕੇ। ਦੀ ਪਿਸਟਨ ਟਰਾਂਸਮਿਟ ਫਲੂਇਡ ਪ੍ਰੈਸ਼ਰ ਟੂ ਦੀ ਬ੍ਰੇਕ ਸ਼ੂਜ਼ ਫੋਰ ਦੀ ਐਪਲੀਕੇਸ਼ਨ ਆਫ ਬ੍ਰੇਕਸ। ਪਿਸਟਨ ਨੇ ਕੀ ਕੀਤਾ, ਪਿਸਟਨ ਨੇ ਫਲੂਇਡ ਪ੍ਰੈਸ਼ਰ ਨੂੰ ਟਰਾਂਸਮਿਟ ਕੀਤਾ, ਕਾਹਦੇ ਵਾਸਤੇ ਟਰਾਂਸਮਿਟ ਕੀਤਾ, ਬ੍ਰੇਕ ਸ਼ੂ ਨੂੰ ਟਰਾਂਸਮਿਟ ਕੀਤਾ, ਕਾਹਦੇ ਵਾਸਤੇ ਕੀਤਾ, ਤਾਂ ਜੋ ਬ੍ਰੇਕ ਲੱਗ ਸਕੇ। ਜਿਹੜੀ ਬ੍ਰੇਕ ਲੱਗਦੀ ਹੈ ਨਾ, ਉਹ ਸਿਰਫ ਤੇ ਸਿਰਫ ਵੀਲ ਸਿਲੰਡਰ ਕਰਕੇ ਲੱਗਦੀ ਹੈ। ਕਿਉਂ? ਕਿਉਂਕਿ ਵੀਲ ਸਿਲੰਡਰ ਜੇਕਰ ਪਿਸਟਨ ਆਪਣੇ ਬ੍ਰੇਕ ਸ਼ੂ ਦੇ ਉੱਤੇ ਪ੍ਰੈਸ਼ਰ ਪਾਏਗਾ, ਤਾਂ ਹੀ ਬ੍ਰੇਕ ਸ਼ੂ ਖੁੱਲਣਗੇ, ਅਤੇ ਜੇ ਬ੍ਰੇਕ ਸ਼ੂ ਖੁੱਲਣਗੇ ਫਿਰ ਹੀ ਬ੍ਰੇਕ ਲੱਗੇਗੀ, ਅਦਰਵਾਈਜ਼ ਬ੍ਰੇਕ ਨਹੀਂ ਲੱਗੇਗੀ। ਸੋ ਪਿਸਟਨ ਦਾ ਕੰਮ ਕੀ ਸੀਗਾ, ਬ੍ਰੇਕ ਸ਼ੂ ਦੇ ਉੱਤੇ ਫੋਰਸ ਪਾਣੀ ਤਾਂ ਜੋ ਬ੍ਰੇਕ ਲੱਗ ਸਕੇ। ਹੈਂਸ ਦੀ ਬ੍ਰੇਕ ਫਲੂਇਡ ਪ੍ਰੈਸ਼ਰ ਫੋਰਸਿਸ ਦੀ ਪਿਸਟਨ ਅਪਾਰਟ ਫੋਰ ਅਪਲਾਈਂਗ ਦੀ ਬ੍ਰੇਕਸ। ਇਸ ਕਰਕੇ ਜਿਹੜਾ ਬ੍ਰੇਕ ਫਲੂਇਡ ਹੈ, ਬ੍ਰੇਕ ਫਲੂਇਡ ਕੀ ਕਰਦਾ ਹੈ, ਬ੍ਰੇਕ ਫਲੂਇਡ ਪ੍ਰੈਸ਼ਰਾਈਜ਼ ਕਰਦਾ ਹੈ ਪਿਸਟਨਸ ਨੂੰ ਅਪਾਰਟ ਫੋਰ ਅਪਲਾਈਂਗ ਫੋਰ ਦੀ ਬ੍ਰੇਕਸ। ਹੈਂਸ ਦੀ ਬ੍ਰੇਕ ਫਲੂਇਡ ਪ੍ਰੈਸ਼ਰ ਫੋਰਸਿਸ ਦੀ ਪਿਸਟਨ ਅਪਾਰਟ ਫੋਰ ਅਪਲਾਈਂਗ ਦੀ ਬ੍ਰੇਕ। ਇਸ ਕਰਕੇ ਬ੍ਰੇਕ ਫਲੂਇਡ ਨੇ ਕੀ ਕੀਤਾ, ਜਦੋਂ ਬ੍ਰੇਕ ਫਲੂਇਡ ਇਹਦੇ ਅੰਦਰ ਆਇਆ, ਬ੍ਰੇਕ ਫਲੂਇਡ ਨੇ ਕੀ ਕੀਤਾ, ਪਿਸਟਨਸ ਦੇ ਉੱਪਰ ਪ੍ਰੈਸ਼ਰ ਪਾਇਆ, ਅਤੇ ਪਿਸਟਨਸ ਦੇ ਉੱਪਰ ਜਿਹੜਾ ਪ੍ਰੈਸ਼ਰ ਪਾਇਆ, ਉਹ ਪਿਸਟਨ ਦੇ ਉੱਪਰ ਜਿਹੜਾ ਪ੍ਰੈਸ਼ਰ ਪਿਆ, ਉਹਨੇ ਬ੍ਰੇਕ ਅਪਲਾਈ ਕਰਨ ਦੇ ਵਿੱਚ ਹੈਲਪ ਕੀਤੀ, ਅਦਰਵਾਈਜ਼ ਬ੍ਰੇਕ ਨਹੀਂ ਸੀ ਲੱਗ ਸਕਦੀ। ਇਹ ਜਿਹੜੀ ਸਾਰੀ ਦੀ ਸਾਰੀ ਫੋਰਸ ਜਿਹੜੀ ਇਹਦੇ ਉੱਤੇ ਪਈ, ਬ੍ਰੇਕ ਫਲੂਇਡ ਨੇ ਜਿਹੜੀ ਫੋਰਸ ਪਾਈ, ਅਤੇ ਆਪਾਂ ਕੀ ਕਰੀਏ, ਪਹਿਲੇ ਰਬੜ ਕੱਪ 'ਤੇ ਪਾਈ, ਫਿਰ ਪਿਸਟਨ 'ਤੇ ਪਾਈ, ਉਹਦੇ ਕਰਕੇ ਬ੍ਰੇਕ ਲੱਗੀ, ਅਦਰਵਾਈਜ਼ ਬ੍ਰੇਕ ਨਹੀਂ ਸੀ ਲੱਗਣੀ। ਸੋ ਹਜੇ ਤੱਕ ਅਸੀਂ ਕੀ ਸਮਝਿਆ, ਅਸੀਂ ਹਜੇ ਤੱਕ ਇਹ ਸਮਝਿਆ ਵੀ ਜਿਹੜਾ ਵੀਲ ਸਿਲੰਡਰ ਹੈ ਉਹ ਇੱਕ ਇੰਪੋਰਟੈਂਟ ਪਾਰਟ ਹੈ। ਕੰਸਟਰਕਸ਼ਨ ਆਪਾਂ ਸਮਝ ਲਈ ਕਿੱਦਾਂ ਵੀਲ ਸਿਲੰਡਰ ਬਣਿਆ, ਉਹਦੇ 'ਚ ਹੈ ਕੀ ਸਿਲੰਡਰ ਬੋਡੀ ਹੈ, ਪਿਸਟਨ ਹੈ, ਰਬੜ ਕੱਪ ਹੈ, ਕੋਇਲ ਸਪਰਿੰਗ ਹੈ ਅਤੇ ਬਲੀਡਰ ਵਾਲਵ ਹੈ, ਉਹ ਆਪਾਂ ਦੇਖ ਲਿਆ। ਉਹਨਾਂ ਨੇ ਇਹ ਵੀ ਦੱਸਤਾ ਵੀ ਇਹਦੇ 'ਚ ਦੋ ਹੋਲ ਨੇ, ਇੱਕ ਹੋਲ ਇਨਲੈਟ ਹੈ, ਇੱਕ ਆਊਟਲੈਟ ਹੈ। ਜਿਹੜਾ ਇਨਲੈਟ ਹੈ ਉੱਥੇ ਪਾਈਪਲਾਈਨ ਲੱਗੀ ਹੈ, ਅਤੇ ਜਿਹੜਾ ਆਊਟਲੈਟ ਉੱਥੇ ਬਲੀਡਰ ਵਾਲਵ ਲੱਗਾ। ਇਹ ਡਾਇਗਰਾਮ ਸੀਗਾ ਕਿਸੇ ਵੀ ਵੀਲ ਸਿਲੰਡਰ ਦਾ। ਵੀਲ ਸਿਲੰਡਰ ਦਾ ਡਾਇਗਰਾਮ ਇੱਥੋਂ ਕਲੀਅਰ ਆਪਾਂ ਕਰ ਲਿਆ। ਡਾਇਗਰਾਮ ਤੋਂ ਬਾਅਦ ਦੀ ਕੋਇਲ ਸਪਰਿੰਗ ਇਨਸਾਈਡ ਦੀ ਸਿਲੰਡਰ ਕੀਪਸ ਦੀ ਰਬੜ ਕੱਪਸ ਇਨ ਪੋਜੀਸ਼ਨ ਵਿਦ ਦੀ ਪਿਸਟਨ। ਉਸ ਤੋਂ ਬਾਅਦ ਉਹਨਾਂ ਨੇ ਕੀ ਕਿਹਾ ਵੀ ਜਿਹੜੇ ਅੰਦਰ ਕੋਇਲ ਸਪਰਿੰਗ ਲੱਗੇ ਸੀਗੇ ਉਹ ਕਾਹਦੇ ਵਾਸਤੇ ਲੱਗੇ ਸੀਗੇ, ਤਾਂ ਜੋ ਜਿਹੜੇ ਰਬੜ ਕੱਪ ਅਤੇ ਜਿਹੜੇ ਪਿਸਟਨ ਨੇ ਨਾ ਉਹ ਆਪਣੀ ਜਗ੍ਹਾ 'ਤੇ ਰਹਿਣ। ਅਤੇ ਰਬੜ ਕੱਪ ਦਾ ਕੰਮ ਕੀ ਸੀਗਾ, ਲੀਕੇਜ ਨੂੰ ਰੋਕਣਾ, ਲੀਕੇਜ ਨੂੰ ਖਤਮ ਕਰਨਾ, ਕਿਉਂਕਿ ਜੇ ਇਕੱਲਾ ਪਿਸਟਨ ਆਉਂਦਾ ਫਿਰ ਲੀਕੇਜ ਹੋਣੀ ਸੀਗੀ। ਅਤੇ ਪਿਸਟਨ ਦਾ ਕੰਮ ਕੀ ਸੀਗਾ ਵੀ ਜਿਹੜਾ ਫਲੂਇਡ ਪ੍ਰੈਸ਼ਰ ਕ੍ਰੀਏਟ ਕੀਤਾ ਮਾਸਟਰ ਸਿਲੰਡਰ ਨੇ, ਉਹਨੂੰ ਬ੍ਰੇਕ ਸ਼ੂ ਤੱਕ ਪਹੁੰਚਾਉਣਾ ਤਾਂ ਜੋ ਬ੍ਰੇਕ ਅਪਲਾਈ ਹੋ ਸਕਣ। ਅਤੇ ਇਸ ਕਰਕੇ ਜਿਹੜਾ ਬ੍ਰੇਕ ਫਲੂਇਡ ਸੀਗਾ, ਬ੍ਰੇਕ ਫਲੂਇਡ ਨੇ ਕੀ ਕੀਤਾ, ਉਹਨੇ ਪਿਸਟਨ ਦੇ ਉੱਤੇ ਫੋਰਸ ਲਗਾਈ, ਪਿਸਟਨ 'ਤੇ ਫੋਰਸ ਕਿਉਂ ਲਗਾਈ, ਤਾਂ ਜੋ ਬ੍ਰੇਕ ਲੱਗ ਸਕੇ। ਸੋ ਇਹ ਆਪਾਂ ਸਟੱਡੀ ਕੀਤਾ ਵੀਲ ਸਿਲੰਡਰ ਬਾਰੇ, ਇਹ ਪੂਰੀ ਚੀਜ਼ ਸੀਗੀ ਵੀਲ ਸਿਲੰਡਰ। ਇੱਕ ਛੋਟਾ ਜਿਹਾ ਟੋਪਿਕ ਹੈ ਬਟ ਇੰਪੋਰਟੈਂਟ ਟੋਪਿਕ ਹੈ, ਤੁਹਾਨੂੰ ਇਹਦੇ ਬਾਰੇ ਸਮਝ ਹੋਣੀ ਚਾਹੀਦੀ ਹੈ ਵੀ ਵੀਲ ਸਿਲੰਡਰ ਕੀ ਕਰਦਾ। ਵੀਲ ਸਿਲੰਡਰ ਸਿਰਫ ਅਤੇ ਸਿਰਫ ਬ੍ਰੇਕ ਅਪਲਾਈ ਕਰਨ ਦੇ ਵਿੱਚ ਹੈਲਪ ਕਰਦਾ, ਹੋਰ ਵੀਲ ਸਿਲੰਡਰ ਦਾ ਕੋਈ ਕੰਮ ਨਹੀਂ ਹੈ। ਵੀਲ ਸਿਲੰਡਰ ਨੂੰ ਪ੍ਰੈਸ਼ਰਾਈਜ਼ ਫਲੂਇਡ ਮਿਲੇਗਾ, ਉਸ ਪ੍ਰੈਸ਼ਰਾਈਜ਼ ਫਲੂਇਡ ਨੂੰ ਇਹ ਕੀ ਕਰੇਗਾ, ਆਪਣੇ ਅੰਦਰ ਜਦੋਂ ਇਹਦੇ ਅੰਦਰ ਪ੍ਰੈਸ਼ਰਾਈਜ਼ ਫਲੂਇਡ ਆਏਗਾ,
ਇਹ ਦੋਨੋਂ ਪਿਸਟਨ ਜਿਹੜੇ ਨੇ ਬਾਹਰ ਨੂੰ ਮੂਵ ਕਰਨਗੇ, ਜਦੋਂ ਪਿਸਟਨ ਬਾਹਰ ਨੂੰ ਮੂਵ ਕਰਨਗੇ ਉਹ ਕੀ ਕਰਨ ਪਏਗੇ, ਬ੍ਰੇਕ ਸ਼ੂ ਨੂੰ ਪ੍ਰੈਸ ਕਰਨਗੇ, ਜਦੋਂ ਬ੍ਰੇਕ ਸ਼ੂ ਪ੍ਰੈਸ ਹੋਏਗਾ ਤੇ ਬ੍ਰੇਕ ਲੱਗ ਜਾਏਗੀ, ਜਦੋਂ ਹੀ ਆਪਾਂ ਬ੍ਰੇਕ ਲੀਵਰ ਨੂੰ ਛੱਡਾਂਗੇ ਬ੍ਰੇਕ ਪੈਡਲ ਨੂੰ ਛੱਡਾਂਗੇ ਤੇ ਸਪਰਿੰਗ ਜਿਹੜੇ ਨੇ ਵਾਪਸ ਆਪਣੀ ਜਗ੍ਹਾ ਤੇ ਆ ਜਾਣਗੇ ਤੇ ਸਾਡੀ ਜਿਹੜੀ ਬ੍ਰੇਕ ਹੈ ਉਹ ਰਿਮੂਵ ਹੋ ਜਾਏਗੀ। ਇੱਦਾਂ ਵੀਲ ਸਿਲੰਡਰ ਕੰਮ ਕਰਦਾ ਹੈ। ਹੁਣ ਆਪਾਂ ਗੱਲ ਕਰਾਂਗੇ ਮਾਸਟਰ ਸਿਲੰਡਰ ਦੀ। ਇਟ ਇਜ਼ ਦੀ ਮੇਨ ਕੰਪੋਨੈਂਟ ਆਫ ਹਾਈਡਰੋਲਿਕ ਬ੍ਰੇਕ ਸਿਸਟਮ। ਇਹ ਕੀ ਹੈ, ਇੱਕ ਤਰ੍ਹਾਂ ਦਾ ਹਾਈਡਰੋਲਿਕ ਬ੍ਰੇਕ ਸਿਸਟਮ ਦਾ ਮੇਨ ਕੰਪੋਨੈਂਟ ਹੈ। ਦਿਸ ਕੈਨ ਬੀ ਰਾਈਟਲੀ ਨੇਮਡ ਐਜ ਦੀ ਹਾਰਟ ਆਫ ਦੀ ਹਾਈਡਰੋਲਿਕ ਬ੍ਰੇਕ ਸਿਸਟਮ। ਜੇ ਅਸੀਂ ਗੱਲ ਕਰਦੇ ਹਾਂ ਵੀ ਕਿਸੇ ਹਾਈਡਰੋਲਿਕ ਸਿਸਟਮ ਦਾ ਜਿਹੜਾ ਹਾਰਟ ਹੈ, ਦਿਲ ਹੈ, ਉਹ ਇੱਕ ਤਰ੍ਹਾਂ ਦਿਲ ਜਿਹੜਾ ਉਹ ਮਾਸਟਰ ਸਿਲੰਡਰ ਹੈ। ਸਾਡੀ ਬੋਡੀ ਦੇ ਵਿੱਚ ਦਿਲ ਕੀ ਕਰਦਾ, ਜਿੰਨਾ ਵੀ ਸਾਡੀ ਬੋਡੀ ਦੇ ਵਿੱਚ ਬਲੱਡ ਹੈ ਉਹ ਸਾਰੇ ਦੇ ਸਾਰੇ ਬਲੱਡ ਨੂੰ ਪੰਪ ਕਰਦਾ ਹੈ। ਠੀਕ ਹੈ, ਪੰਪ ਕਰਦਾ ਤਾਂ ਜੋ ਸਾਡਾ ਜਿਹੜਾ ਬਲੱਡ ਹੈ ਉਹ ਅਲੱਗ ਅਲੱਗ ਬੋਡੀ ਪਾਰਟਸ ਤੱਕ ਪਹੁੰਚ ਜਾਵੇ। ਉੱਦਾਂ ਹੀ ਜਿਹੜਾ ਮਾਸਟਰ ਸਿਲੰਡਰ ਹੈ ਇਹ ਵੀ ਕੀ ਕਰਦਾ, ਇਹ ਹਾਈਡਰੋਲਿਕ ਆਇਲ ਨੂੰ ਪੰਪ ਕਰਦਾ ਤਾਂ ਜੋ ਹਾਈਡਰੋਲਿਕ ਆਇਲ ਜਿਹੜਾ ਉਹ ਅਲੱਗ ਅਲੱਗ ਪਾਰਟ ਜਿਵੇਂ ਕਿ ਵੀ ਸਿਲੰਡਰ ਹੋ ਗਿਆ, ਪਾਈਪਸ ਹੋ ਗਈਆਂ, ਜਾਂ ਹੋਰ ਵੀ ਹਾਈਡਰੋਲਿਕ ਬ੍ਰੇਕ ਸਿਸਟਮ ਦੇ ਜਿਹੜੇ ਪਾਰਟ ਹੋ ਗਏ ਨੇ ਉਹਨਾਂ ਤੱਕ ਇਹ ਸਾਰਾ ਕੁਝ ਪਹੁੰਚ ਜਾਵੇ। ਉੱਦਾਂ ਇਸ ਕਰਕੇ ਆਪਾਂ ਇਹਨੂੰ ਮਾਸਟਰ ਸਿਲੰਡਰ ਨੂੰ ਕੀ ਕਹਿਤਾ, ਹਾਰਟ ਕਹਿਤਾ, ਵੀ ਮਤਲਬ ਪੂਰੇ ਸਿਸਟਮ ਦਾ ਦਿਲ ਹੈ। ਜੇ ਇਹ ਨਾ ਕੰਮ ਕਰੇਗਾ ਤਾਂ ਪੂਰੇ ਸਿਸਟਮ ਨੇ ਕੰਮ ਨਹੀਂ ਕਰਨਾ। ਠੀਕ ਹੈ ਜੀ, ਇਟ ਸਰਵਸ ਦੀ ਫੋਲੋਇੰਗ ਪਰਪਸ ਇਨ ਦੀ ਸਿਸਟਮ। ਕੰਮ ਕੀ ਨੇ ਮਾਸਟਰ ਸਿਲੰਡਰ ਦੇ, ਉਹਨਾਂ ਬਾਰੇ ਆਪਾਂ ਗੱਲ ਕਰਦੇ ਹਾਂ। ਚਾਰ ਕੰਮ ਲਿਖੇ ਇਹਨਾਂ ਨੇ ਮਾਸਟਰ ਸਿਲੰਡਰ ਦੇ, ਉਹਨਾਂ ਬਾਰੇ ਆਪਾਂ ਡਿਸਕਸ ਕਰਦੇ ਹਾਂ। ਨੰਬਰ 1, ਇਟ ਬਿਲਡ ਅਪ ਹਾਈਡਰੋਲਿਕ ਪ੍ਰੈਸ਼ਰ ਟੂ ਆਪਰੇਟ ਦੀ ਬ੍ਰੇਕਸ। ਕਹਿੰਦੇ ਬ੍ਰੇਕਸ ਨੂੰ ਆਪਰੇਟ ਕਰਨ ਦੇ ਲਈ ਜਿਹੜੇ ਹਾਈਡਰੋਲਿਕ ਪ੍ਰੈਸ਼ਰ ਦੀ ਲੋੜ ਹੈ ਨਾ, ਉਹ ਹਾਈਡਰੋਲਿਕ ਪ੍ਰੈਸ਼ਰ ਮਾਸਟਰ ਸਿਲੰਡਰ ਕ੍ਰੀਏਟ ਕਰਦਾ ਹੈ। ਮਾਸਟਰ ਸਿਲੰਡਰ ਦਾ ਕੰਮ ਕੀ ਹੈ, ਉਸ ਹਾਈਡਰੋਲਿਕ ਪ੍ਰੈਸ਼ਰ ਨੂੰ ਕ੍ਰੀਏਟ ਕਰਨਾ ਜਿਹਨੇ ਬ੍ਰੇਕ ਅਪਲਾਈ ਕਰਨ ਦੇ ਵਿੱਚ ਹੈਲਪ ਕਰਨੀ ਹੈ। ਕਲੀਅਰ ਹੋ ਗਿਆ ਜੀ, ਪਹਿਲਾ ਕੰਮ ਕੀ ਹੈ ਮਾਸਟਰ ਸਿਲੰਡਰ ਦਾ, ਉਸ ਹਾਈਡਰੋਲਿਕ ਪ੍ਰੈਸ਼ਰ ਨੂੰ ਕ੍ਰੀਏਟ ਕਰਨਾ, ਬਿਲਡਅਪ ਕਰਨਾ ਜਿਹਨੇ ਬ੍ਰੇਕ ਅਪਲਾਈ ਕਰਨ ਦੇ ਵਿੱਚ, ਬ੍ਰੇਕ ਨੂੰ ਓਪਰੇਟ ਕਰਨ ਦੇ ਵਿੱਚ ਹੈਲਪ ਕਰਨੀ ਹੈ। ਨੰਬਰ 1। ਨੰਬਰ 2 ਦੇ ਵਿੱਚ ਕੀ ਕਹਿੰਦੇ ਨੇ, ਇਟ ਸਰਵਸ ਐਜ਼ ਏ ਪੰਪ ਟੂ ਬਲੀਡ ਔਰ ਫੋਰਸ ਆਊਟ ਏਅਰ ਆਊਟ ਆਫ ਦੀ ਸਿਸਟਮ। ਜੇਕਰ ਸਾਡੇ ਸਿਸਟਮ ਦੇ ਵਿੱਚ ਏਅਰ ਆ ਗਈ ਹੈ, ਅਸੀਂ ਬਲੀਡਿੰਗ ਕਰਨਾ ਚਾਹੁੰਦੇ ਹਾਂ, ਉਸ ਏਅਰ ਨੂੰ ਬਾਹਰ ਕਰਨਾ ਚਾਹੁੰਦੇ ਹਾਂ, ਅਤੇ ਇਹਨੇ ਮਾਸਟਰ ਸਿਲੰਡਰ ਨੇ ਕੀ ਕਰਨਾ, ਇੱਕ ਤਰ੍ਹਾਂ ਦਾ ਪੰਪ ਦਾ ਕੰਮ ਕਰਨਾ। ਕਿਉਂਕਿ ਅਸੀਂ ਜਦੋਂ ਬਲੀਡਿੰਗ ਕਰਦੇ ਹਾਂ, ਤੁਹਾਡਾ ਬਲੀਡਿੰਗ ਦਾ ਟੋਪਿਕ ਰਹਿੰਦਾ, ਉਹ ਮੈਂ ਤੁਹਾਨੂੰ ਕਰਾਊਂਗਾ। ਤੁਸੀਂ ਦੇਖੋਗੇ ਜਦੋਂ ਅਸੀਂ ਬਲੀਡਿੰਗ ਕਰਾਂਗੇ, ਬ੍ਰੇਕ ਪੈਡਲ ਨੂੰ ਪ੍ਰੈਸ ਕਰਦੇ ਜਾਵਾਂਗੇ, ਕਰਦੇ ਜਾਵਾਂਗੇ, ਮਤਲਬ ਆਪਾਂ ਬ੍ਰੇਕ ਪੈਡਲ ਨੂੰ ਪ੍ਰੈਸ ਕਰਦੇ ਪਏ ਹਾਂ, ਮਤਲਬ ਅਸੀਂ ਮਾਸਟਰ ਸਿਲੰਡਰ ਨੂੰ ਪ੍ਰੈਸ ਕਰਦੇ ਪਏ ਹਾਂ। ਮਾਸਟਰ ਸਿਲੰਡਰ ਕੀ ਕਰੇਗਾ, ਇੱਕ ਤਰ੍ਹਾਂ ਪੰਪ ਦਾ ਕੰਮ ਕਰੇਗਾ, ਜਦੋਂ ਵੀ ਆਪਾਂ ਬਲੀਡਿੰਗ ਕਰਨੀ ਹੋਏਗੀ ਜਾਂ ਏਅਰ ਨੂੰ ਸਿਸਟਮ 'ਚੋਂ ਬਾਹਰ ਕੱਢਣਾ ਹੋਏਗਾ, ਹਾਈਡਰੋਲਿਕ ਸਿਸਟਮ 'ਚੋਂ ਬਾਹਰ ਕੱਢਣਾ ਹੋਏਗਾ। ਇਟ ਮੇਨਟੇਨਸ ਏ ਕੋਂਸਟੈਂਟ ਵੋਲੀਅਮ ਆਫ ਫਲੂਇਡ ਇਨ ਦੀ ਸਿਸਟਮ। ਕਿਸੇ ਵੀ ਹਾਈਡਰੋਲਿਕ ਸਿਸਟਮ ਦੇ ਵਿੱਚ ਜਿਹੜਾ ਆਪਣਾ ਵੋਲੀਅਮ ਹੈ ਹਾਈਡਰੋਲਿਕ ਆਇਲ ਦਾ, ਉਹਨੂੰ ਕੋਂਸਟੈਂਟ ਰੱਖਣ ਦੇ ਵਿੱਚ ਹੈਲਪ ਕਰਦਾ ਹੈ। ਮੰਨ ਲਓ ਜੇ ਤੇਲ ਘੱਟ ਵੀ ਗਿਆ, ਤੇ ਮਾਸਟਰ ਸਿਲੰਡਰ ਦੇ ਵਿੱਚ ਕੀ ਇੱਕ ਰਿਜ਼ਰਵਰ ਲੱਗਾ ਜਿਹਦੇ 'ਚ ਤੇਲ ਨੂੰ ਸਟੋਰ ਕੀਤਾ ਗਿਆ, ਇੱਕ ਆਇਲ ਸਟੋਰੇਜ ਟੈਂਕ ਹੈ ਜਿਹਦੇ ਅੰਦਰ ਆਇਲ ਨੂੰ ਸਟੋਰ ਕੀਤਾ ਗਿਆ, ਉਹ ਕੀ ਕਰੇਗਾ, ਟੈਂਕ 'ਚੋਂ ਆਇਲ ਨੂੰ ਲੈ ਕੇ ਸਿਸਟਮ 'ਚ ਪ੍ਰੋਵਾਈਡ ਕਰ ਦੇਗਾ। ਸੋ ਕੀ ਹੋ ਗਿਆ, ਥਰਡ ਪੁਆਇੰਟ ਕੀ ਹੋ ਗਿਆ, ਵੀ ਮੇਨਟੇਨ ਕਰਦਾ ਹੈ, ਕਿਸ ਚੀਜ਼ ਨੂੰ ਮੇਨਟੇਨ ਕਰਦਾ, ਵੋਲੀਅਮ ਨੂੰ, ਵੋਲੀਅਮ ਨੂੰ ਮੇਨਟੇਨ ਕਰਨ ਦੇ ਵਿੱਚ ਹੈਲਪ ਕਰਦਾ ਹੈ, ਵੀ ਕਿਤੇ ਹਾਈਡਰੋਲਿਕ ਸਿਸਟਮ ਦੇ ਵਿੱਚ ਹਾਈਡਰੋਲਿਕ ਆਇਲ ਦਾ ਵੋਲੀਅਮ ਘੱਟ ਨਾ ਜਾਵੇ, ਉਹਦੇ 'ਚ ਹੈਲਪ ਕਰਦਾ ਹੈ ਮਾਸਟਰ ਸਿਲੰਡਰ। ਫੋਰਥ ਪੁਆਇੰਟ, ਇਟ ਕੰਟੇਨਸ ਦੀ ਫਲੂਇਡ ਰਿਜ਼ਰਵਾਇਰ ਵਿਚ ਇਜ਼ ਯੂਜ਼ ਫੋਰ ਬ੍ਰੇਕਿੰਗ। ਚੌਥੇ ਪੁਆਇੰਟ 'ਚੋਂ ਕੀ ਕਹਿੰਦੇ ਨੇ, ਇਹਦੇ ਵਿੱਚ ਇੱਕ ਫਲੂਇਡ ਰਿਜ਼ਰਵਾਇਰ ਅਸੀਂ ਯੂਜ਼ ਕਰਦੇ ਹਾਂ ਜਿਹੜਾ ਯੂਜ਼ ਕੀਤਾ ਜਾਂਦਾ ਹੈ ਬ੍ਰੇਕਿੰਗ ਦੇ ਲਈ। ਇਟ ਕੰਟੇਨਸ ਦੀ ਫਲੂਇਡ ਰਿਜ਼ਰਵਾਇਰ, ਮਤਲਬ ਇਹਦੇ ਅੰਦਰ ਇੱਕ ਤਰ੍ਹਾਂ ਫਲੂਇਡ ਦਾ ਰਿਜ਼ਰਵਾਇਰ ਹੈ, ਇੱਕ ਟੈਂਕ ਹੈ ਜਿਹਦੇ ਅੰਦਰ ਤੇਲ ਸਟੋਰ ਹੈ, ਉਸੇ ਤੇਲ ਨੇ ਬ੍ਰੇਕਿੰਗ ਦੇ ਲਈ ਯੂਜ਼ ਹੋਣਾ, ਉਸੇ ਤੇਲ ਨੂੰ ਆਪਾਂ ਪੰਪ ਕਰਨਾ, ਉਸੇ ਤੇਲ ਨੇ ਵੀ ਸਿਲੰਡਰ 'ਚ ਜਾਣਾ, ਉਸੇ ਤੇਲ ਨੇ ਵੀ ਸਿਲੰਡਰ ਤੋਂ ਹੋ ਕੇ ਵਾਪਿਸ ਰਿਟਰਨ ਆਉਣਾ। ਇਸ ਕਰਕੇ ਉਹ ਜਿਹੜਾ ਤੇਲ ਦਾ ਸਟੋਰੇਜ ਟੈਂਕ ਹੈ ਉਹ ਵੀ ਮਾਸਟਰ ਸਿਲੰਡਰ ਦੇ ਵਿੱਚ ਹੈ। ਚਾਰ ਕੰਮ ਹੋ ਗਏ ਮਾਸਟਰ ਸਿਲੰਡਰ ਦੇ, ਹਾਈਡਰੋਲਿਕ ਪ੍ਰੈਸ਼ਰ ਨੂੰ ਕ੍ਰੀਏਟ ਕਰਨਾ, ਨੰਬਰ 1, ਜਦੋਂ ਅਸੀਂ ਬਲੀਡਿੰਗ ਕਰਦੇ ਪਏ ਹਾਂ ਉਦੋਂ ਇਹਨੇ ਇੱਕ ਤਰ੍ਹਾਂ ਪੰਪ ਦਾ ਕੰਮ ਕਰਨਾ, ਨੰਬਰ 3, ਇਹਨੇ ਕੀ ਕਰਨਾ, ਵੋਲੀਅਮ ਨੂੰ ਕੋਂਸਟੈਂਟ ਰੱਖਣਾ, ਜਿਹੜਾ ਸਿਸਟਮ ਹੈ ਨਾ, ਸਿਸਟਮ ਦੇ ਵਿੱਚ ਜਿੰਨਾ ਵੀ ਤੇਲ ਹੈ ਉਹ ਸਾਰੇ ਦੇ ਸਾਰੇ ਤੇਲ ਨੂੰ ਕੋਂਸਟੈਂਟ ਵੋਲੀਅਮ 'ਚ ਰੱਖਣ ਦੀ ਹੈਲਪ ਕਰਨੀ ਹੈ। ਨੰਬਰ 4, ਇੱਕ ਤਰ੍ਹਾਂ ਇਹਨੇ ਕੀ ਕੰਮ ਕਰਨਾ, ਫਲੂਇਡ ਰਿਜ਼ਰਵਰ ਦਾ ਕੰਮ ਕਰਨਾ। ਫਲੂਇਡ ਰਿਜ਼ਰਵਰ ਕੀ ਹੁੰਦਾ, ਟੈਂਕ ਦਾ ਕੰਮ ਕਰਨਾ। ਟੈਂਕ ਦਾ ਮਤਲਬ ਕੀ ਹੋ ਗਿਆ, ਵੀ ਤੇਲ ਸਾਰੇ ਦਾ ਸਾਰਾ ਜਿਹੜਾ ਹੈ ਨਾ ਉਹ ਹਾਈਡਰੋਲਿਕ ਆਪਣੇ ਮਾਸਟਰ ਸਿਲੰਡਰ ਦੇ ਵਿੱਚ ਸਟੋਰ ਹੋਏਗਾ, ਕਿਉਂਕਿ ਉਹਦੇ 'ਚ ਰਿਜ਼ਰਵਰ ਲੱਗਾ। ਅੱਗੋਂ ਆ ਗਿਆ ਟਾਈਪਸ ਆਫ ਮਾਸਟਰ ਸਿਲੰਡਰ। ਜੇ ਆਪਾਂ ਟਾਈਪਸ ਦੀ ਗੱਲ ਕਰਦੇ ਹਾਂ ਮਾਸਟਰ ਸਿਲੰਡਰ ਦੀਆਂ, ਤਾਂ ਦੋ ਤਰ੍ਹਾਂ ਦੀਆਂ ਟਾਈਪਸ ਨੇ ਮਾਸਟਰ ਸਿਲੰਡਰ ਦੀਆਂ, ਸਿੰਗਲ ਮਾਸਟਰ ਸਿਲੰਡਰ, ਡਬਲ ਮਾਸਟਰ ਸਿਲੰਡਰ। ਜਿਹੜਾ ਡਬਲ ਮਾਸਟਰ ਸਿਲੰਡਰ ਹੈ ਉਹਨੂੰ ਅਸੀਂ ਟੈਂਡਮ ਮਾਸਟਰ ਸਿਲੰਡਰ ਕਹਿੰਦੇ ਹਾਂ।
ਅੱਜ ਦੇ ਲੈਕਚਰ ਦੇ ਵਿੱਚ ਅਸੀਂ ਸਿਰਫ ਸਿੰਗਲ ਮਾਸਟਰ ਸਿਲੰਡਰ ਦੀ ਗੱਲ ਕਰਾਂਗੇ, ਅਸੀਂ ਡਬਲ ਵਾਲਾ ਨੈਕਸਟ ਲੈਕਚਰ 'ਚ ਪੜ੍ਹਾਂਗੇ, ਟੈਂਡਮ ਅਸੀਂ ਨੈਕਸਟ ਲੈਕਚਰ 'ਚ ਪੜ੍ਹਾਂਗੇ, ਅੱਜ ਅਸੀਂ ਸਟੱਡੀ ਕਰਾਂਗੇ ਸਿਰਫ ਸਿੰਗਲ ਮਾਸਟਰ ਸਿਲੰਡਰ। ਸਿੰਗਲ ਮਾਸਟਰ ਸਿਲੰਡਰ ਦੀ ਗੱਲ ਆਪਾਂ ਕਰਦੇ ਹਾਂ, ਸਿੰਗਲ ਮਾਸਟਰ ਸਿਲੰਡਰ ਦੇ ਵਿੱਚ ਪਹਿਲੇ ਆਪਾਂ ਕੰਸਟਰਕਸ਼ਨ ਪੜ੍ਹਾਂਗੇ, ਫਿਰ ਆਪਾਂ ਵਰਕਿੰਗ ਪੜ੍ਹਾਂਗੇ। ਕੰਸਟਰਕਸ਼ਨ ਦੇ ਵਿੱਚ ਕੀ ਆਇਆ, ਇਟ ਕੰਸਿਸਟ ਆਫ ਟੂ ਪੋਰਸ਼ਨਸ। ਜਿਹੜਾ ਸਿੰਗਲ ਮਾਸਟਰ ਸਿਲੰਡਰ ਹੈ ਇਹਦੇ 'ਚ ਦੋ ਪੋਰਸ਼ਨ ਹੋਣਗੇ। ਦੋ ਪੋਰਸ਼ਨ ਕਿਹੜੇ ਕਿਹੜੇ ਹੋਣਗੇ, ਇੱਕ ਤਾਂ ਫਲੂਇਡ ਰਿਜ਼ਰਵੋਇਰ ਵਾਲਾ ਜਿਹਨੇ ਆਇਲ ਨੂੰ ਸਟੋਰ ਕਰਨਾ ਹੈ, ਅਤੇ ਦੂਸਰਾ ਹੋਏਗਾ ਕੰਬਸਟਨ ਚੈਂਬਰ ਜਾਂ ਮੇਨ ਸਿਲੰਡਰ ਜਿਹਨੂੰ ਅਸੀਂ ਕਹਿੰਦੇ ਹਾਂ। ਠੀਕ ਹੈ, ਮਤਲਬ ਕੀ ਹੋਇਆ, ਦੋ ਪਾਰਟ ਦੇ ਵਿੱਚ ਉਹਨਾਂ ਨੇ ਮਾਸਟਰ ਸਿਲੰਡਰ ਨੂੰ ਕਵਰ ਕਰਤਾ। ਇੱਕ ਉੱਪਰ ਵਾਲਾ ਪਾਰਟ, ਇਹ ਉੱਪਰ ਵਾਲਾ ਜਿਹੜਾ ਪਾਰਟ ਹੈ, ਇਹ ਉੱਪਰ ਵਾਲਾ ਪਾਰਟ ਹੈ ਇੱਕ ਤਰ੍ਹਾਂ ਦਾ ਸਟੋਰੇਜ ਟੈਂਕ ਜਿੱਥੇ ਆਪਾਂ ਤੇਲ ਨੂੰ ਸਟੋਰ ਕਰਨਾ, ਅਤੇ ਇਹ ਜਿਹੜਾ ਨੀਚੇ ਵਾਲਾ ਪਾਰਟ ਹੈ, ਨੀਚੇ ਵਾਲਾ ਪਾਰਟ ਹੈ ਜਿਹਨੇ ਆਇਲ ਨੂੰ ਪੰਪ ਕਰਨਾ। ਸੋ ਸਾਡਾ ਜਿਹੜਾ ਮਾਸਟਰ ਸਿਲੰਡਰ ਸੀਗਾ ਉਹ ਦੋ ਪਾਰਟ ਦੇ ਵਿੱਚ ਕਨਵਰਟ ਹੋ ਗਿਆ। ਇਹ ਨੀਚੇ ਵਾਲਾ ਪਾਰਟ ਜਿਹੜਾ ਸੀਗਾ ਇਹ ਬਣ ਗਿਆ ਸਾਡਾ ਪ੍ਰੈਸ਼ਰ ਕ੍ਰੀਏਟ ਕਰਨ ਵਾਸਤੇ, ਉੱਪਰ ਵਾਲਾ ਪਾਰਟ ਸਾਡਾ ਕੀ ਬਣ ਗਿਆ, ਰਿਜ਼ਰਵਾਇਰ। ਇਟ ਕੰਸਿਸਟ ਆਫ ਟੂ ਪੋਰਸ਼ਨਸ, ਦੈਟ ਇਜ਼ ਫਲੂਇਡ ਰਿਜ਼ਰਵਾਇਰ। ਫਲੂਇਡ ਰਿਜ਼ਰਵਾਇਰ ਮਤਲਬ ਉੱਪਰ ਵਾਲਾ ਪਾਰਟ ਜਿੱਥੇ ਅਸੀਂ ਤੇਲ ਨੂੰ ਸਟੋਰ ਕਰਦੇ ਪਏ ਹਾਂ, ਅਤੇ ਦੂਜਾ ਕਿਹੜਾ ਬਣ ਗਿਆ, ਉਹ ਬਣ ਗਿਆ ਕੰਪਰੈਸ਼ਨ ਚੈਂਬਰ। ਕੰਪਰੈਸ਼ਨ ਚੈਂਬਰ ਮਤਲਬ ਜਿੱਥੇ ਆਪਾਂ ਤੇਲ ਨੂੰ ਕੰਪਰੈਸ ਕਰਨਾ, ਇਹ ਰਿਹਾ ਕੰਪਰੈਸ਼ਨ ਚੈਂਬਰ। ਠੀਕ ਹੈ, ਜਾਂ ਇਹਨੂੰ ਆਪਾਂ ਕੰਪਰੈਸ਼ਨ ਚੈਂਬਰ ਕਹਿ ਲਾਂਗੇ, ਜਾਂ ਅਸੀਂ ਇਹਨੂੰ ਮੇਨ ਸਿਲੰਡਰ ਕਹਿ ਲਾਂਗੇ। ਮੇਨ ਸਿਲੰਡਰ ਮਤਲਬ ਜਿਹਦੇ ਅੰਦਰ ਸਾਰੇ ਦਾ ਸਾਰਾ ਤੇਲ ਨੂੰ ਅਸੀਂ ਕੰਪਰੈਸ ਕਰਨਾ। ਠੀਕ ਹੈ, ਇਸ ਕਰਕੇ ਇਹਨੂੰ ਅਸੀਂ ਮੇਨ ਸਿਲੰਡਰ ਕਹਿ ਤਾ, ਉੱਪਰ ਵਾਲੇ ਨੂੰ ਆਪਾਂ ਰਿਜ਼ਰਵਾਇਰ ਕਹਿ ਤਾ ਜਾਂ ਕੰਪਰੈਸ਼ਨ ਚੈਂਬਰ ਕਹਿ ਤਾ ਨੀਚੇ ਵਾਲੇ ਨੂੰ। ਇਨ ਵਿੱਚ ਦੀ ਪਿਸਟਨ ਓਪਰੇਟ ਐਜ ਏ ਓਪਰੇਟਸ ਐਜ਼ ਸ਼ੋਨ ਇਨ ਫੋਲੋਇੰਗ ਫਿਗਰ। ਜਿਹੜਾ ਨੀਚੇ ਵਾਲਾ ਪਾਰਟ ਹੈ ਜਿਹਨੂੰ ਅਸੀਂ ਮੇਨ ਸਿਲੰਡਰ ਕਿਹਾ ਜਾਂ ਜਿਹਨੂੰ ਅਸੀਂ ਕੰਪਰੈਸ਼ਨ ਚੈਂਬਰ ਕਿਹਾ, ਉਹਦੇ ਅੰਦਰ ਕੀ ਹੈ, ਉਹਦੇ ਅੰਦਰ ਇੱਕ ਪਿਸਟਨ ਹੈ। ਉਸ ਪਿਸਟਨ ਨੂੰ ਓਪਰੇਟ ਕੀਤਾ ਜਾਏਗਾ, ਕਿੱਦਾਂ ਓਪਰੇਟ ਕੀਤਾ ਜਾਏਗਾ ਉਹ ਅਸੀਂ ਅੱਗੇ ਸਟੱਡੀ ਕਰਾਂਗੇ ਹੁਣ, ਵੀ ਉਹ ਪਿਸਟਨ ਜਿਹੜਾ ਇਹਦੇ ਅੰਦਰ ਪਿਸਟਨ ਹੈ ਉਹਨੇ ਕਿੱਦਾਂ ਓਪਰੇਟ ਹੋਣਾ ਹੈ। ਠੀਕ ਹੈ, ਹਜੇ ਤੱਕ ਅਸੀਂ ਇਹੀ ਸਟੱਡੀ ਕੀਤਾ ਵੀ ਮਾਸਟਰ ਸਿੰਗਲ ਮਾਸਟਰ ਸਿਲੰਡਰ ਦੇ ਵਿੱਚ ਦੋ ਪਾਰਟਸ ਨੇ, ਇੱਕ ਰਿਜ਼ਰਵਾਇਰ, ਦੂਜਾ ਜਿਹੜਾ ਜੀ ਉਹ ਕੰਪਰੈਸ਼ਨ ਚੈਂਬਰ ਹੈ। ਅਤੇ ਕੰਪਰੈਸ਼ਨ ਚੈਂਬਰ ਦੇ ਵਿੱਚ ਕੀ ਹੈ, ਪਿਸਟਨ ਹੈ। ਉਹ ਸਿੰਪਲ ਜੀ ਗੱਲ ਹੈ, ਜੇ ਨਾਮ ਹੀ ਉਹਦਾ ਕੰਪਰੈਸ਼ਨ ਚੈਂਬਰ ਆ ਗਿਆ ਤਾਂ ਪਿਸਟਨ ਦੇ ਵਿੱਚ ਹੋਏਗਾ ਹੀ ਹੋਏਗਾ, ਤਾਂ ਹੀ ਕੰਪਰੈਸ਼ਨ ਹੋਏਗੀ, ਅਦਰਵਾਈਜ਼ ਤਾਂ ਕੰਪਰੈਸ਼ਨ ਵੀ ਨਹੀਂ ਹੋ ਸਕਦੀ। ਦੀ ਰਿਜ਼ਰਵਾਇਰ ਇਜ਼ ਅਬਵ ਦੀ ਕੰਪਰੈਸ਼ਨ ਚੈਂਬਰ। ਜਿਹੜਾ ਰਿਜ਼ਰਵਾਇਰ ਹੋਏਗਾ ਉਹ ਕੰਪਰੈਸ਼ਨ ਚੈਂਬਰ ਦੇ ਉੱਪਰ ਹੋਏਗਾ, ਉਹ ਸੋ ਓਬਵੀਅਸ ਹੈ, ਗ੍ਰੈਵਿਟੀ ਦੇ ਕਾਰਨ ਤੇਲ ਨੀਚੇ ਆਏਗਾ, ਇਸ ਕਰਕੇ ਰਿਜ਼ਰਵਾਇਰ ਉੱਪਰ ਹੋਏਗਾ, ਕੰਪਰੈਸ਼ਨ ਚੈਂਬਰ ਨੀਚੇ ਹੋਏਗਾ। ਦੇਰ ਇਜ਼ ਏ ਹੋਲ ਐਟ ਦੀ ਰਿਜ਼ਰਵਾਇਰ ਥਰੂ ਵਿੱਚ ਫਲੂਇਡ ਇਜ਼ ਫਿਲਡ ਇਨ ਟੂ ਇਟ। ਇੱਕ ਹੋਲ ਹੈ, ਇਹ ਦੇਖੋ ਇਹ ਰਿਜ਼ਰਵਾਇਰ ਹੈ, ਰਿਜ਼ਰਵਾਇਰ ਦੇ ਬੋਟਮ 'ਤੇ ਇੱਕ ਹੋਲ ਹੈ। ਇਹ ਜਿਹੜਾ ਹੋਲ ਹੈ, ਇਸ ਹੋਲ ਦੇ ਰਾਹੀਂ ਆਇਲ ਜਿਹੜਾ ਹੈ ਨੀਚੇ ਕੰਪਰੈਸ਼ਨ ਚੈਂਬਰ ਦੇ ਵਿੱਚ ਆਏਗਾ। ਦੀ ਫਿਲਰ ਹੋਲ ਇਜ਼ ਕਵਰਡ ਵਿਦ ਏ ਪਲੱਗ ਵਿੱਚ ਕੰਟੇਨਸ ਐਨ ਏਅਰ ਵੈਂਟ। ਜਿਹੜਾ ਫਿਲਰ ਹੋਲ ਹੈ ਉਹਨੂੰ ਇੱਕ ਪਲੱਗ ਦੇ ਨਾਲ ਕਵਰ ਕੀਤਾ ਜਾਏਗਾ ਜਿਹਦੇ 'ਚ ਏਅਰ ਵੈਂਟ ਹੋਏਗਾ। ਏਅਰ ਵੈਂਟ ਮਤਲਬ ਜਦੋਂ ਤੇਲ ਨੇ ਅੰਦਰ ਆਉਣਾ ਹੈ ਅਤੇ ਅੰਦਰ ਦੀ ਏਅਰ ਨੂੰ ਵੀ ਬਾਹਰ ਨਿਕਲਣ ਵਾਸਤੇ ਰਸਤਾ ਚਾਹੀਦਾ, ਕਿਉਂਕਿ ਅੰਦਰ ਵਾਲੀ ਏਅਰ ਨੂੰ ਆਪਾਂ ਸਿਸਟਮ 'ਚ ਨਹੀਂ ਭੇਜ ਸਕਦੇ। ਜੇ ਆਪਾਂ ਅੰਦਰ ਵਾਲੀ ਏਅਰ ਨੂੰ ਸਿਸਟਮ 'ਚ ਭੇਜਤਾ ਫਿਰ ਸਾਨੂੰ ਬਲੀਡਿੰਗ ਕਰਨੀ ਪੈਣੀ ਹੈ। ਇਸ ਕਰਕੇ ਅੰਦਰ ਵਾਲੀ ਏਅਰ ਨੂੰ ਜੇ ਅਸੀਂ ਬਾਹਰ ਕੱਢਣਾ ਹੈ ਅਤੇ ਉਹਦੇ ਵਾਸਤੇ ਇੱਕ ਏਅਰ ਵੈਂਟ ਚਾਹੀਦਾ। ਉਹ ਏਅਰ ਵੈਂਟ ਕਿੱਥੇ ਵੇ, ਉਹ ਏਅਰ ਵੈਂਟ ਹੈ ਹੋਲ ਦੇ ਪਲੱਗ ਦੇ ਉੱਪਰ। ਸੋ ਏਅਰ ਵੈਂਟ ਦਾ ਕੰਮ ਹੈ ਏਅਰ ਨੂੰ ਬਾਹਰ ਕੱਢਣਾ। ਦੀ ਫਲੂਇਡ ਇਨ ਦੀ ਰਿਜ਼ਰਵਾਇਰ ਕੰਪਨਸੇਟਸ ਫੋਰ ਐਨੀ ਚੇਂਜ ਇਨ ਦੀ ਫਲੂਇਡ ਵੋਲੀਅਮ ਇਨ ਦੀ ਪਾਈਪ। ਜਿਹੜਾ ਰਿਜ਼ਰਵਾਇਰ ਦੇ ਵਿੱਚ ਫਲੂਇਡ ਹੈ ਨਾ, ਉਹਦਾ ਕੰਮ ਕੀ ਹੈ, ਉਹਨੇ ਕੰਪਨਸੇਟ ਕਰਨਾ ਹੈ। ਕੰਪਨਸੇਟ ਮਤਲਬ ਜੇਕਰ ਕਿਤੇ ਤੇਲ ਮਾੜਾ ਮੋਟਾ ਘੱਟ ਵੱਧ ਗਿਆ, ਉਸ ਘੱਟ ਦੇ ਵਾਧੇ ਨੂੰ ਪੂਰਾ ਕਰਨਾ। ਮੰਨ ਲਓ ਤੇਲ ਘੱਟ ਜਾਂਦਾ ਸਿਸਟਮ ਦੇ ਵਿੱਚ, ਅਤੇ ਉਸ ਤੇਲ ਨੂੰ ਪੂਰਾ ਕਿੰਨੇ ਕਰਨਾ, ਰਿਜ਼ਰਵਾਇਰ ਨੇ। ਜਿਹੜਾ ਰਿਜ਼ਰਵਾਇਰ ਦੇ ਵਿੱਚ ਤੇਲ ਹੈ ਨਾ, ਉਹਨੂੰ ਪੂਰਾ ਕਰਨ ਦੇ ਵਿੱਚ ਹੈਲਪ ਕਰਨੀ ਹੈ। ਘਾਟੇ ਵੱਧ ਜਿਹੜਾ ਕੰਪਨਸੇਸ਼ਨ ਹੁੰਦੀ ਪਈ ਹੈ, ਉਹ ਸਿਰਫ ਅਤੇ ਸਿਰਫ ਉਸ ਕਰਕੇ ਹੋਏਗੀ। ਹੁਣ ਕੰਪਨਸੇਸ਼ਨ ਹੋ ਕੇ ਹੋ ਸਕਦੀ ਹੈ, ਜਾਂ ਤਾਂ ਟੈਂਪਰੇਚਰ ਵੇਰੀਏਸ਼ਨ ਕਰਕੇ ਹੋ ਸਕਦੀ ਹੈ। ਮੰਨ ਲਓ ਟੈਂਪਰੇਚਰ ਬਹੁਤ ਵੱਧ ਗਿਆ, ਹੀਟ ਹੋ ਗਈ, ਹੀਟ ਦੇ ਨਾਲ ਏਅਰ ਜਿਹੜਾ ਆਪਣਾ ਆਇਲ ਜਿਹੜਾ ਸੀਗਾ ਉਹ ਇਵੈਪੋਰੇਟ ਹੋ ਗਿਆ, ਜਾਂ ਬਹੁਤ ਜ਼ਿਆਦਾ ਸਰਦੀ ਹੋ ਗਈ, ਸਰਦੀ ਦੇ ਨਾਲ ਤੇਲ ਜੰਮ ਗਿਆ। ਠੀਕ ਹੈ, ਜਾਂ ਕਿਤੇ ਲੀਕੇਜ ਹੋ ਗਈ, ਉਸ ਚੀਜ਼ ਨੂੰ ਰੋਕਣ ਦੇ ਲਈ ਆਪਾਂ ਰਿਜ਼ਰਵਾਇਰ ਯੂਜ਼ ਕਰਦੇ ਹਾਂ। ਰਿਜ਼ਰਵਾਇਰ ਦਾ ਕੰਮ ਕੀ ਸੀਗਾ, ਆਇਲ ਨੂੰ ਸਟੋਰ ਕਰਕੇ ਰੱਖਣਾ। ਆਇਲ ਨੂੰ ਜਦੋਂ ਸਟੋਰ ਕੀਤਾ ਹੋਏਗਾ ਤਾਂ ਕੱਲ੍ਹ ਨੂੰ ਜਦੋਂ ਸਾਨੂੰ ਘਾਟਾ ਵਾਧਾ ਵੀ ਹੋਏਗਾ ਤਾਂ ਆਪਾਂ ਆਇਲ ਉੱਥੋਂ ਹੀ ਲਵਾਂਗੇ। ਫੋਰ ਐਗਜ਼ਾਮਪਲ ਆਪਾਂ ਘਰਾਂ ਦੇ ਵਿੱਚ ਪਾਣੀ ਦੀਆਂ ਟੈਂਕੀਆਂ ਲਾਉਂਦੇ ਹਾਂ, ਠੀਕ ਹੈ, ਨੋ ਡਾਊਟ ਸਾਡੀਆਂ ਪਾਈਪਲਾਈਨ ਦੇ ਵਿੱਚ ਤਾਜ਼ਾ ਪਾਣੀ ਆਉਂਦਾ ਹੈ, ਨੋ ਡਾਊਟ ਆਪਾਂ ਪਾਣੀ ਯੂਜ਼ ਕਰਦੇ ਹਾਂ, ਸੋਕਾ ਘਰ ਸਮਰਸੀਬਲ ਵੀ ਲੱਗੇ ਨੇ। ਬਟ ਉਹਨਾਂ ਨੇ ਕਿਉਂ ਪਾਣੀ ਦੀ ਟੈਂਕੀ ਆਪਾਂ ਲਗਾਉਂਦੇ ਹਾਂ, ਤਾਂ ਜੋ ਜਦੋਂ ਸਾਨੂੰ ਪਾਣੀ ਦੀ ਲੋੜ ਪਵੇ ਆਪਾਂ ਟੈਂਕੀ 'ਚੋਂ ਪਾਣੀ ਲੈ ਕੇ ਕੰਜ਼ਿਊਮ ਕਰ ਸਕੀਏ। ਉੱਦਾਂ ਹੀ ਇਹ ਜਿਹੜਾ ਫਲੂਇਡ ਰਿਜ਼ਰਵਾਇਰ ਹੈ ਨਾ, ਇਹ ਵੀ ਇੱਕ ਤਰ੍ਹਾਂ ਪਾਣੀ ਦੀ ਟੈਂਕੀ ਹੈ, ਤੇਲ ਦੀ ਟੈਂਕੀ ਹੈ, ਜਿਹਦੇ ਵਿੱਚ ਕੀ ਹੈ, ਤੇਲ ਨੂੰ ਸਟੋਰ ਕੀਤਾ ਗਿਆ। ਜਦੋਂ ਸਾਨੂੰ ਤੇਲ ਦੀ ਲੋੜ ਪੈਣੀ ਹੈ ਆਪਾਂ ਉਹਦੇ 'ਚੋਂ ਤੇਲ ਨੂੰ ਕੱਢ ਲੈਣਾ।
ਇਹ ਸੀਗੀ ਰਿਜ਼ਰਵੋਇਰ ਦੀ ਗੱਲ। ਹੁਣ ਆਪਾਂ ਗੱਲ ਕਰਦੇ ਹਾਂ ਕੰਪਰੈਸ਼ਨ ਚੈਂਬਰ ਦੀ ਗੱਲ। ਦੀ ਕੰਪਰੈਸ਼ਨ ਚੈਂਬਰ ਔਰ ਮੇਨ ਸਿਲੰਡਰ ਕੰਟੇਨਸ ਏ ਪਿਸਟਨ। ਜਿਹੜਾ ਕੰਪਰੈਸ਼ਨ ਚੈਂਬਰ ਹੋਏਗਾ ਜਾਂ ਜਿਹੜਾ ਮੇਨ ਸਿਲੰਡਰ ਹੋਏਗਾ ਉਹਦੇ 'ਚ ਕੀ ਹੋਏਗਾ, ਇੱਕ ਪਿਸਟਨ ਹੋਏਗਾ। ਪ੍ਰਾਇਮਰੀ ਐਂਡ ਸੈਕੰਡਰੀ ਰਬੜ ਕੱਪਸ, ਦੋ ਰਬੜ ਕੱਪ ਹੋਣਗੇ, ਇੱਕ ਪ੍ਰਾਇਮਰੀ ਰਬੜ ਕੱਪ ਇੱਕ ਸੈਕੰਡਰੀ ਰਬੜ ਕੱਪ। ਇਸ ਤੋਂ ਇਲਾਵਾ ਕੋਇਲ ਸਪਰਿੰਗ ਹੋਏਗਾ, ਠੀਕ ਹੈ ਜੀ, ਇੱਕ ਕੋਇਲ ਸਪਰਿੰਗ ਲੱਗਾ ਹੋਏਗਾ। ਨਾਲ ਕੀ ਹੋਏਗਾ, ਇੱਕ ਆਊਟਲੈਟ ਚੈੱਕ ਵਾਲਵ ਹੋਏਗਾ, ਆਊਟਲੈਟ ਚੈੱਕ ਵਾਲਵ। ਚਾਰ ਪੰਜ ਚੀਜ਼ਾਂ ਦਾ ਨਾਮ ਉਹਨਾਂ ਨੇ ਦੱਸਿਆ ਜੀ। ਇੱਕ ਕੰਪਰੈਸ਼ਨ ਚੈਂਬਰ ਦੇ ਵਿੱਚ ਜਾਂ ਮੇਨ ਸਿਲੰਡਰ ਦੇ ਵਿੱਚ ਇੱਕ ਪਿਸਟਨ ਹੈ, ਉਹ ਤੁਹਾਨੂੰ ਪਿਸਟਨ ਸਭ ਨੂੰ ਨਜ਼ਰ ਆ ਰਿਹਾ ਜੀ, ਵੀ ਜਿਹੜਾ ਪਿਸਟਨ ਲੱਗਾ ਇਹ ਪਿਸਟਨ ਹੈ, ਮੇਨ ਇਹ ਰਿਹਾ ਪਿਸਟਨ, ਠੀਕ ਹੈ ਜੀ। ਪਿਸਟਨ ਤੋਂ ਬਾਅਦ ਉਹ ਕੀ ਕਹਿੰਦੇ ਨੇ, ਪਿਸਟਨ ਤੋਂ ਬਾਅਦ ਕਹਿੰਦੇ ਜੀ ਪ੍ਰਾਇਮਰੀ ਐਂਡ ਸੈਕੰਡਰੀ ਰਬੜ ਕੱਪਸ, ਦੋ ਰਬੜ ਕੱਪ ਨੇ, ਇੱਕ ਪ੍ਰਾਇਮਰੀ ਰਬੜ ਕੱਪ ਹੈ ਇੱਕ ਸੈਕੰਡਰੀ ਰਬੜ ਕੱਪ ਹੈ। ਇਹ ਦੇਖੋ ਇਹ ਰਿਹਾ ਪ੍ਰਾਇਮਰੀ ਰਬੜ ਕੱਪ ਅਤੇ ਇਹ ਰਿਹਾ ਸੈਕੰਡਰੀ ਰਬੜ ਕੱਪ, ਠੀਕ ਹੈ ਜੀ। ਰਬੜ ਕੱਪ ਵੀ ਉਹਨਾਂ ਨੇ ਦੋ ਲਗਾਏ ਨੇ, ਇੱਕ ਪ੍ਰਾਇਮਰੀ ਇੱਕ ਸੈਕੰਡਰੀ, ਠੀਕ ਹੈ। ਦੋ ਰਬੜ ਕੱਪ ਤੋਂ ਇਲਾਵਾ ਇੱਕ ਕੋਇਲ ਸਪਰਿੰਗ ਲੱਗਾ ਹੈ, ਕੋਇਲ ਸਪਰਿੰਗ ਕਿਹੜਾ ਜੀ, ਜਿਹੜਾ ਸੈਂਟਰ ਦੇ ਵਿੱਚ ਲੱਗਾ ਹੈ, ਇਹ ਪੂਰਾ ਜਿਹੜਾ ਸਪਰਿੰਗ ਹੈ ਇਹ ਕੋਇਲ ਸਪਰਿੰਗ ਲੱਗਾ ਹੈ। ਕੋਇਲ ਸਪਰਿੰਗ ਹੀ ਕਰੇਗਾ ਰਿਟਰਨ ਦਾ ਕੰਮ ਕਰੇਗਾ। ਐਂਡ ਆਊਟਲੈਟ ਚੈੱਕ ਵੋਲਵ, ਅਤੇ ਆਊਟਲੈਟ ਇੱਕ ਚੈੱਕ ਵੋਲਵ ਲੱਗਾ ਹੈ। ਚੈੱਕ ਵੋਲਵ ਅਸੀਂ ਕਿਹਨੂੰ ਕਹਿੰਦੇ ਹਾਂ, ਉਹ ਵੋਲਵ ਜਿਹੜਾ ਆਪਣੇ ਵਿੱਚੋਂ ਓਇਲ ਨੂੰ ਲੰਘਣ ਦੇ ਦੇਵੇ ਬਟ ਵਾਪਸ ਨਾ ਆਉਣ ਦੇਵੇ, ਉਹਨੂੰ ਅਸੀਂ ਚੈੱਕ ਵੋਲਵ ਕਹਿੰਦੇ ਹਾਂ, ਜਿਹਨੂੰ ਅਸੀਂ ਵਨ ਵੇ ਵੋਲਵ ਵੀ ਕਹਿ ਸਕਦੇ ਹਾਂ ਜਾਂ ਨੋਨ ਰਿਟਰਨ ਵੋਲਵ ਵੀ ਕਹਿ ਸਕਦੇ ਹਾਂ। ਤੁਸੀਂ ਜਦੋਂ BTHP ਦੇ ਵਿੱਚ ਹਾਈਡਰੋਲਿਕ ਜੈਕ ਪੜਿਆ ਹੋਏਗਾ ਨਾ, ਉਹਦੇ 'ਚ ਚੈੱਕ ਵੋਲਵ ਪੜਿਆ ਹੋਏਗਾ ਜਾਂ ਵਨ ਵੇ ਵੋਲਵ ਪੜਿਆ ਹੋਏਗਾ ਜਾਂ ਨੋਨ ਰਿਟਰਨ ਵੋਲਵ ਪੜਿਆ ਹੋਏਗਾ, ਉਹ ਵੀ ਇਹਦੇ 'ਚ ਲੱਗਾ ਹੈ। ਵੀ ਜਿਹੜਾ ਨੋਨ ਰਿਟਰਨ ਵੋਲਵ ਹੈ ਉਹਦਾ ਮਤਲਬ ਕੀ ਹੈ, ਉਹਦੇ 'ਚੋਂ ਤੇਲ ਇੱਕ ਵਾਰ ਅੱਗੇ ਨੂੰ ਪਾਸ ਤੇ ਕਰ ਜਾਣਾ ਬਟ ਵਾਪਸ ਨਹੀਂ ਆਉਣਾ, ਠੀਕ ਹੈ। ਵਾਪਸ ਉਹ ਰਿਜ਼ਰਵੋਇਰ 'ਚ ਆਏਗਾ, ਉਹਦਾ ਰਸਤਾ ਲੱਗ ਗਏ, ਠੀਕ ਹੈ। ਇਹ ਸੀਗਾ ਕੰਪਰੈਸ਼ਨ ਚੈਂਬਰ ਦੀ ਕੰਸਟਰਕਸ਼ਨ। ਟੂ ਪ੍ਰਵੈਂਟ ਲੀਕੇਜ, ਲੀਕੇਜ ਨੂੰ ਰੋਕਣ ਦੇ ਲਈ ਦੇਅਰ ਆਰ ਰਬੜ ਸੀਲਸ ਔਨ ਦੀ ਬੋਥ ਹੈਂਡਸ ਆਫ ਦੀ ਪਿਸਟਨ ਇਨ ਦੀ ਕੰਪਰੈਸ਼ਨ ਚੈਂਬਰ। ਲੀਕੇਜ ਨੂੰ ਰੋਕਣ ਦੇ ਲਈ ਰਬੜ ਦੀਆਂ ਸੀਲਸ ਨੇ, ਜਿਹੜੀਆਂ ਰਬੜ ਦੀਆਂ ਸੀਲ ਨੇ ਉਹ ਦੋਨੋਂ ਐਂਡਸ 'ਤੇ ਨੇ, ਪਿਸਟਨ ਦੇ ਦੋਨੋਂ ਐਂਡ 'ਤੇ ਨੇ, ਕੰਪਰੈਸ਼ਨ ਚੈਂਬਰ ਦੇ ਦੋਨੋਂ ਐਂਡਸ 'ਤੇ ਨੇ, ਤਾਂ ਜੋ ਅੰਦਰੋਂ ਓਇਲ ਜਿਹੜਾ ਉਹ ਲੀਕ ਵਗੈਰਾ ਨਾ ਕਰ ਸਕੇ। ਦੀ ਰਿਜ਼ਰਵਾਇਰ ਇਜ਼ ਕਨੈਕਟਿਡ ਟੂ ਦੀ ਕੰਪਰੈਸ਼ਨ ਚੈਂਬਰ ਥਰੂ ਟੂ ਹੋਲਸ ਨੋਨ ਐਜ਼ ਮੇਨ ਪੋਰਟ ਐਂਡ ਕੰਪਨਸੇਟਿੰਗ ਪੋਰਟ ਔਰ ਬਾਈਪਾਸ ਪੋਰਟ। ਜਿਹੜਾ ਰਿਜ਼ਰਵਾਇਰ ਹੈ ਨਾ, ਰਿਜ਼ਰਵਾਇਰ ਜਿਹੜਾ ਉਹ ਜੁੜਿਆ ਕਿਹਦੇ ਨਾਲ ਹੈ, ਉਹ ਜੁੜਿਆ ਮੇਨ ਸਿਲੰਡਰ ਦੇ ਨਾਲ, ਅਤੇ ਮੇਨ ਸਿਲੰਡਰ ਦੇ ਨਾਲ ਉਹ ਜਦੋਂ ਜੁੜਿਆ ਨਾ, ਅਤੇ ਉਹ ਦੋ ਪੋਰਟ ਰਾਹੀਂ ਜੁੜਿਆ, ਦੋ ਹੋਲਸ ਰਾਹੀਂ ਜੁੜਿਆ। ਇੱਕ ਹੋਲ ਤੇ ਇਹ ਰਿਹਾ, ਦੂਸਰਾ ਹੋਲ ਇੱਧਰ ਵੀ ਹੈ, ਠੀਕ ਹੈ। ਦੋ ਅਲੱਗ ਅਲੱਗ ਹੋਲ ਨੇ ਜਿਨ੍ਹਾਂ ਦੇ ਰਾਹੀਂ ਜਿਹੜਾ ਰਿਜ਼ਰਵਾਇਰ ਹੈ ਉਹ ਮਾਸਟਰ ਸਿਲੰਡਰ ਦੇ ਨਾਲ ਜੁੜਿਆ ਹੋਇਆ ਹੈ, ਅਤੇ ਦੋਨਾਂ ਜਿਹੜੇ ਸਿਲੰਡਰ ਨੇ ਨਾ, ਦੋਨਾਂ ਦਾ ਦੋਨੋਂ ਜਿਹੜੇ ਪੋਰਟਸ ਨੇ, ਇਹਨਾਂ ਦੋਨਾਂ ਦਾ ਅਲੱਗ ਅਲੱਗ ਨਾਮ ਹੈ। ਇੱਕ ਮੇਨ ਪੋਰਟ ਕਹਿਤਾ, ਇੱਕ ਨੂੰ ਉਹਨਾਂ ਨੇ ਕੰਪਨਸੇਟਿੰਗ ਪੋਰਟ ਕਹਿਤਾ। ਕੰਪਨਸੇਟਿੰਗ ਪੋਰਟ ਮਤਲਬ ਬਾਈਪਾਸ ਪੋਰਟ, ਜੇਕਰ ਸਾਨੂੰ ਤੇਲ ਦੀ ਲੋੜ ਪੈ ਗਈ ਐਕਸਟਰਾ ਸਪਲਾਈ ਕਰਨ ਦੀ, ਅਤੇ ਆਪਾਂ ਉਹਦੇ ਰਾਹੀਂ ਸਪਲਾਈ ਕਰ ਸਕਦੇ ਹਾਂ ਬਾਈਪਾਸ ਪੋਰਟ ਦੇ ਰਾਹੀਂ। ਹੁਣ ਆਪਾਂ ਗੱਲ ਕਰਦੇ ਹਾਂ ਵਰਕਿੰਗ ਦੀ। ਵਰਕਿੰਗ ਦੇ ਵਿੱਚ ਕੀ ਹੈ, ਹੁਣ ਅਸੀਂ ਮਾਸਟਰ ਸਿਲੰਡਰ ਦੀ ਵਰਕਿੰਗ ਦੀ ਗੱਲ ਕਰਾਂਗੇ। ਮਾਸਟਰ ਸਿਲੰਡਰ ਦੀ ਵਰਕਿੰਗ ਦੇ ਵਿੱਚ ਕੀ ਕਹਿੰਦੇ ਹੋ, ਦੀ ਪੁਸ਼ ਰੋਡ ਇਜ਼ ਓਪਰੇਟਿੰਗ ਵਿਦ, ਇੱਥੇ ਡੀ ਨਹੀਂ ਆਉਣਾ ਜਾਂ ਟੀ ਆਉਣਾ, ਫੁੱਟ ਪੈਡਲ ਆਉਣਾ। ਦੀ ਪੁਸ਼ ਰੋਡ ਇਜ਼ ਓਪਰੇਟਿੰਗ ਵਿਦ ਫੁੱਟ ਪੈਡਲ ਥਰੂ ਲਿੰਕੇਜ ਐਜ਼ ਸ਼ੋਨ ਇਨ ਫਿਗਰ। ਉਹਨਾਂ ਨੇ ਇੱਕ ਲਿੰਕੇਜ ਤੁਹਾਨੂੰ ਦਿਖਾਇਆ, ਉਸ ਲਿੰਕੇਜ ਦੇ ਰਾਹੀਂ ਉਹਨਾਂ ਨੇ ਦਿਖਾਇਆ ਵੀ ਕਿੱਦਾਂ ਆਪਾਂ ਫੁੱਟ ਪੈਡਲ ਦੇ ਨਾਲ ਮਾਸਟਰ ਸਿਲੰਡਰ ਨੂੰ ਓਪਰੇਟ ਕਰਾਉਂਦੇ ਹਾਂ। ਇਹ ਦੇਖੋ ਇਹ ਬ੍ਰੇਕ ਪੈਡਲ ਹੈ, ਬ੍ਰੇਕ ਪੈਡਲ ਜਿਹੜਾ ਇੱਕ ਪੁਸ਼ ਰੋਡ ਦੇ ਨਾਲ ਅਟੈਚ ਹੈ, ਠੀਕ ਹੈ। ਪੁਸ਼ ਰੋਡ ਅੱਗੇ ਕਿਹਦੇ ਨਾਲ ਅਟੈਚ ਹੈ, ਮਾਸਟਰ ਸਿਲੰਡਰ ਦੇ ਨਾਲ। ਇਹ ਮਾਸਟਰ ਸਿਲੰਡਰ, ਇਹ ਪੁਸ਼ ਰੋਡ ਅਤੇ ਇਹ ਬ੍ਰੇਕ ਪੈਡਲ, ਤਿੰਨੋਂ ਅਲੱਗ ਅਲੱਗ ਚੀਜ਼ਾਂ ਨੇ। ਬ੍ਰੇਕ ਪੈਡਲ ਜਿਹੜੀ ਹੈ ਉਹ ਅਲੱਗ ਚੀਜ਼ ਹੈ, ਅੱਗੋਂ ਜਿਹਦੇ ਨਾਲ ਉਹ ਜੁੜਿਆ ਪੁਸ਼ ਰੋਡ ਜਿਹੜੀ ਹੈ ਉਹ ਅਲੱਗ ਚੀਜ਼ ਹੈ, ਅਤੇ ਜੇ ਆਪਾਂ ਐਂਡ 'ਤੇ ਗੱਲ ਕਰਦੇ ਹਾਂ ਮਾਸਟਰ ਸਿਲੰਡਰ ਦੀ, ਉਹ ਅਲੱਗ ਚੀਜ਼। ਤਿੰਨੋਂ ਚੀਜ਼ਾਂ ਅਲੱਗ ਅਲੱਗ ਨੇ ਜੀ, ਜਿਨ੍ਹਾਂ ਰਾਹੀਂ ਉਹ ਆਪਸ ਦੇ ਵਿੱਚ ਇੱਕ ਦੂਜੇ ਨਾਲ ਇੰਟਰਲਿੰਕ ਨੇ, ਇੰਟਰ ਨਾਲ ਜੁੜੇ ਹੋਏ ਨੇ। ਕੀ ਕਹਿੰਦੇ ਆ, ਦੀ ਪੁਸ਼ ਰੋਡ ਇਜ਼ ਓਪਰੇਟਿੰਗ ਵਿਦ ਫੁੱਟ ਪੈਡਲ ਥਰੂ ਲਿੰਕੇਜ ਐਜ਼ ਸ਼ੋਨ ਇਨ ਫਿਗਰ। ਉਹ ਤੁਸੀਂ ਫਿਗਰ ਦੇਖ ਲਈ ਕਿੱਦਾਂ ਪੁਸ਼ ਰੋਡ ਜਿਹੜੀ ਹੈ ਫੁੱਟ ਪੈਡਲ ਦੇ ਨਾਲ ਜੁੜੀਏ ਅਤੇ ਅੱਗੇ ਮਾਸਟਰ ਸਿਲੰਡਰ ਦੇ ਨਾਲ ਜੁੜੀਏ। ਐਜ਼ ਦੀ ਪੈਡਲ ਇਜ਼ ਪ੍ਰੈਸਡ ਪੁਸ਼ ਰੋਡ ਮੂਵਸ ਅਗੇਂਸਟ ਦੀ ਫੋਰਸ ਆਫ ਸਪਰਿੰਗ। ਜਿੱਦਾਂ ਹੀ ਅਸੀਂ ਪੈਡਲ ਨੂੰ ਪ੍ਰੈਸ ਕਰਾਂਗੇ ਨਾ, ਜਿਹੜੀ ਪੁਸ਼ ਰੋਡ ਹੈ ਨਾ ਉਹ ਮੂਵ ਕਰੇਗੀ ਫੋਰਸ ਆਫ ਸਪਰਿੰਗ ਦੇ ਅਗੇਂਸਟ। ਇਹ ਦੇਖੋ ਅਸੀਂ ਇਹਨੂੰ ਪ੍ਰੈਸ ਕਰਾਂਗੇ ਬ੍ਰੇਕ ਪੈਡਲ ਨੂੰ, ਇਹ ਜਿਹੜੀ ਪੁਸ਼ ਰੋਡ ਹੈ ਇਹਨੇ ਇਹਦੇ ਅਗੇਂਸਟ ਮੂਵ ਕਰਨਾ ਹੈ, ਮਤਲਬ ਅੰਦਰ ਨੂੰ ਮੂਵ ਕਰਾਉਣ ਦੇ ਵਿੱਚ ਹੈਲਪ ਕਰਨੀ ਹੈ। ਮੂਵਮੈਂਟ ਆਫ ਪੁਸ਼ ਰੋਡ ਕੋਜ਼ਿਸ ਬਿਲਡਿੰਗ ਆਫ ਪ੍ਰੈਸ਼ਰ ਇਨ ਦੀ ਕੰਪਰੈਸ਼ਨ ਚੈਂਬਰ। ਜਿੱਦਾਂ ਹੀ ਪੁਸ਼ ਰੋਡ ਮੂਵ ਕਰੇਗੀ, ਇਹ ਜਿਹੜੀ ਪੁਸ਼ ਰੋਡ ਹੈ ਇਹ ਜਦੋਂ ਮੂਵ ਕਰੇਗੀ ਅੱਗੇ ਪਿੱਛੇ ਮੂਵ ਕਰੇਗੀ, ਅਤੇ ਉਹ ਕੀ ਕਰੇਗੀ, ਅੱਗੇ ਪਿੱਛੇ ਮੂਵ ਕਰਕੇ
एक तरह प्रेशर क्रिएट कराने दे विच हेल्प करेगी इनसाइड दी कंप्रेशन चैम्बर। कंप्रेशन चैम्बर दे विच प्रेशर क्रिएट कराने दे विच उन्हें हेल्प करनी है। दी पिस्टन इनसाइड दी सिलेंडर पंप्स आउट दी फ्लूड इनटू दी ब्रेक लाइन थ्रू दी चेक वॉल्व। ते जिहड़ा पिस्टन है मास्टर सिलेंडर दे अंदर वो की करेगा, अंदर जिहड़ा फ्लूड है ब्रेक फ्लूड है और इसते प्रेशर पाएगा, तो प्रेशर पा के की करेगा ब्रेक लाइन दे विच ब्रेक फ्लूड नू भेजेगा, ठीक है, थ्रू दी चेक वॉल्व, एक चेक वॉल्व दे राही, एक चेक वॉल्व दे राही ऑयल जिहड़ा है वो पास करेगा रिजरवॉयर दे विचों। रिजरवॉयर चो ऑयल निकलिया, पास होया तो पास करके अगे नू मूव किया। एरे नाल की होएगा, एज ए रिजल्ट ए फ्लूड प्रेशर इज बिल्ड अप इन दी सिस्टम। एरे नाल की होएगा, सिस्टम दे विच एक फ्लूड का प्रेशर जिहड़ा है वो क्रिएट होएगा। दी फ्लूड प्रेशर एक्ट्स एज दी पिस्टन इन दी व्हील सिलेंडर। जिहड़ा फ्लूड प्रेशर एक तरह आपां मास्टर सिलेंडर दे विच पैडल मार मार के क्रिएट किया, या एक बार पैडल मार के जिहड़ा प्रेशर आपां क्रिएट किया वो फिर व्हील सिलेंडर तक जाएगा। तो फरदर तुहानूं पता ही है व्हील सिलेंडर की करते हैं, फरदर व्हील सिलेंडरस पिस्टन एक्सपेंड द ब्रेक शूज एंड द ब्रेक्स आर अप्लाइड। वो जिहड़े व्हील सिलेंडर ने वो की करेंगे, एक्सपेंड होंगे, जदों वो एक्सपेंड होंगे तो ब्रेक शू भी उन्हें एक्सपेंड होएगा, तो ब्रेक शू जो एक्सपेंड होएगा तो उदो फिर ब्रेक अप्लाई होएगी। ए उन्होंने एक डायग्राम दिखाया सीगा लिंक किदा ने, ब्रेक पैडल ते पुश रोड किदा लिंक ने, अगे मास्टर सिलेंडर किदा लिंक है। व्हेन दी ब्रेक पैडल इज रिलीज्ड, जदों ब्रेक पैडल नू छड़िया जाएगा, दी स्प्रिंग प्रेशर मूव्स दी पिस्टन बैक इन साइड दी कंप्रेशन चैम्बर। अंदर जिहड़ा आपां मास्टर अपने मास्टर सिलेंडर दे कंप्रेशन चैम्बर च जिहड़ा आपां स्प्रिंग लगाया सीगा वो स्प्रिंग की करेगा, वो की करेगा स्प्रिंग मतलब प्रेशर नू रिलीज करन दे लई पिस्टन नू वापस अपनी जगह ते लैके आएगा। जदों पिस्टन वापस अपनी जगह ते आएगा, दी इनवर्ड मूवमेंट ऑफ व्हील सिलेंडर पिस्टन ड्यू टू रिट्रैक्टिंग स्प्रिंग डिवेलप्स दी बैक प्रेशर। जदों स्प्रिंग ने पिस्टन नू वापस अपनी जगह ते खिंचना है ना, उहदे नाल की होना है, रिट्रैक्टिंग स्प्रिंग डिवेलप्स दी बैक प्रेशर, एक बैक प्रेशर क्रिएट होएगा। जिहड़ा स्प्रिंग मास्टर सिलेंडर दे कंप्रेशन चैंबर दे विच लगा सीगा, जिहड़ा पिस्टन दे नाल अटैच सीगा, जदों आपां ब्रेक पैडल नू रिलीज कीता पिस्टन वापस अपनी जगह ते आएगा, किहदे करके आएगा, स्प्रिंग करके आएगा। स्प्रिंग करके जदों बैक आएगा तो वह की करेगा, बैक प्रेशर क्रिएट करेगा। Thus the fluid is pushed back into the compression chamber from the wheel cylinder and when the outlet valve is open. ਐਦਾਂ ਕੀ ਹੋਏਗਾ, ਜਿਹੜਾ ਫਲੂਇਡ ਹੈ, ਜਿਹੜਾ ਸਾਰੇ ਦਾ ਸਾਰਾ ਫਲੂਇਡ ਸਿਸਟਮ ਦੇ ਵਿੱਚ ਸੀਗਾ ਉਹ ਵਾਪਸ ਕਿੱਥੇ ਆ ਗਿਆ, ਕੰਪਰੈਸ਼ਨ ਚੈਂਬਰ ਦੇ ਵਿੱਚ ਵਾਪਸ ਆ ਗਿਆ ਫਰੋਮ ਦੀ ਵੀਲ ਸਿਲੰਡਰ ਵੈਨ ਆਊਟਲੈਟ ਚੈੱਕ ਵਾਲਵ ਇਜ਼ ਓਪਨ। ਅਤੇ ਤੇਲ ਨੇ ਅੰਦਰ ਜਦੋਂ ਆਉਣਾ ਉਹ ਤਾਂ ਉਦੋਂ ਆਉਣਾ ਜਦੋਂ ਅਸੀਂ ਆਊਟਲੈਟ ਚੈੱਕ ਵਾਲਵ ਨੂੰ ਓਪਨ ਕਰਾਂਗੇ। ਅਤੇ ਆਊਟਲੈਟ ਚੈੱਕ ਵਾਲਵ ਓਪਨ ਕਦੋਂ ਹੋਏਗਾ, ਜਦੋਂ ਅਸੀਂ ਪੈਡਲ ਨੂੰ ਛੱਡਾਂਗੇ। ਜਿੰਨੀ ਦੇਰ ਤੱਕ ਅਸੀਂ ਪੈਡਲ ਨੂੰ ਛੱਡਦੇ ਨਹੀਂ ਉਨੀ ਦੇਰ ਤੱਕ ਵਾਪਸ ਤੇਲ ਨਹੀਂ ਆ ਸਕਦਾ। ਦੀ ਸਡਨ ਰਿਲੀਜ਼ ਆਫ ਬ੍ਰੇਕ ਪੈਡਲ ਪ੍ਰੈਸ਼ਰਸ ਟੈਂਡ ਦੀ ਪਿਸਟਨ ਟੂ ਮੂਵ ਬੈਕ ਕੁਇਕਲੀ ਡਿਊ ਟੂ ਕੋਇਲ ਸਪ੍ਰਿੰਗ। ਜੇ ਕਹਿੰਦੇ ਆਪਾਂ ਇੱਕਦਮ ਬ੍ਰੇਕ ਪੈਡਲ ਨੂੰ ਛੱਡਦੇ ਹਾਂ ਤਾਂ ਉਹਦੇ ਨਾਲ ਕੀ ਹੁੰਦਾ, ਪਿਸਟਨ ਜਿਹੜਾ ਇੱਕਦਮ ਵਾਪਸ ਆਉਣ ਦੀ ਕੋਸ਼ਿਸ਼ ਕਰਦਾ। ਕਿਉਂ ਵਾਪਸ ਆਉਣ ਦੀ ਕੋਸ਼ਿਸ਼ ਕਰਦਾ, ਕਿਉਂਕਿ ਕੋਇਲ ਸਪ੍ਰਿੰਗ ਲੱਗਾ ਹੈ। ਬੈਕਵਰਡ ਮੂਵਿੰਗ ਪਿਸਟਨ ਇਨ ਕੰਪਰੈਸ਼ਨ ਚੈਂਬਰ ਕੋਜ਼ਿਸ ਵੈਕਿਊਮ। ਜਦੋਂ ਇੱਕਦਮ ਪਿਸਟਨ ਨੇ ਬੈਕਵਰਡ ਨੂੰ ਮੂਵ ਕਰਨਾ ਹੈ, ਪਿੱਛੇ ਨੂੰ ਮੂਵ ਕਰਨਾ ਹੈ, ਉਹਦੇ ਨਾਲ ਕੀ ਹੋਣਾ, ਕੰਬਸਚਨ ਚੈਂਬਰ ਦੇ ਵਿੱਚ ਨਾ ਵੈਕਿਊਮ ਇੱਕ ਤਰ੍ਹਾਂ ਕ੍ਰੀਏਟ ਹੋ ਜਾਣਾ ਹੈ। ਮਾਸਟਰ ਸਿਲੰਡਰ ਦੇ ਵਿੱਚ, ਮਾਸਟਰ ਸਿਲੰਡਰ ਦਾ ਜਿਹੜਾ ਕੰਪਰੈਸ਼ਨ ਚੈਂਬਰ ਹੈ ਉਹਦੇ 'ਚ ਵੈਕਿਊਮ ਕ੍ਰੀਏਟ ਹੋ ਜਾਣਾ ਹੈ। ਅਨਲੈਸ ਵੈਕਿਊਮ ਇਜ਼ ਡਿਸਟਰੋਇਡ, ਸਮਾਲ ਅਮਾਊਂਟ ਆਫ ਏਅਰ ਕੈਨ ਲੀਕ ਇਨ ਦੀ ਸਿਸਟਮ ਵਿੱਚ ਇਜ਼ ਹਾਰਮਫੁਲ। ਕਹਿੰਦੇ ਜਿੰਨੀ ਦੇਰ ਤੱਕ ਅਸੀਂ ਇਸ ਵੈਕਿਊਮ ਨੂੰ ਖਤਮ ਨਹੀਂ ਕਰਦੇ, ਠੀਕ ਹੈ, ਉਨੀ ਦੇਰ ਤੱਕ ਸਾਨੂੰ ਡਰ ਬਣਿਆ ਰਹੇਗਾ ਕਿਤੇ ਏਅਰ ਜਿਹੜੀ ਹੈ ਉਹ ਸਿਸਟਮ ਦੇ ਵਿੱਚ ਨਾ ਚਲੀ ਜਾਵੇ। ਕਿਉਂਕਿ ਏਅਰ ਇੱਕ ਵਾਰ ਜੇ ਸਿਸਟਮ 'ਚ ਚਲੀ ਗਈ, ਹਾਈਡਰੋਲਿਕ ਸਿਸਟਮ 'ਚ ਚਲੀ ਗਈ, ਫਿਰ ਹਾਈਡਰੋਲਿਕ ਸਿਸਟਮ ਨੇ ਸਹੀ ਤਰ੍ਹਾਂ ਕੰਮ ਨਹੀਂ ਕਰਨਾ। ਐਸ ਸੂਨ ਐਸ ਦੀ ਵੈਕਿਊਮ ਇਜ਼ ਫੋਰਮਡ, ਜਿੱਦਾਂ ਹੀ ਵੈਕਿਊਮ ਕ੍ਰੀਏਟ ਹੋਏਗਾ, ਦੀ ਐਟਮੋਸਫੇਰਿਕ ਪ੍ਰੈਸ਼ਰ ਇਨ ਦੀ ਫਲੂਇਡ ਰਿਜ਼ਰਵਾਇਰ ਫੋਰਸਿਸ ਦੀ ਫਲੂਇਡ ਇਨ ਦੀ ਪਿਸਟਨ ਵਿੱਚ ਡਿਫਲੈਕਟ ਰਬੜ ਕੈਪ ਐਂਡ ਐਂਟਰ ਦੀ ਕੰਪਰੈਸ਼ਨ ਚੈਂਬਰ ਡਿਸਟਰੋਇੰਗ ਦੀ ਵੈਕਿਊਮ। ਕਹਿੰਦੇ ਜਿੱਦਾਂ ਹੀ ਐਸ ਸੂਨ ਐਸ ਦੀ ਵੈਕਿਊਮ ਇਜ਼ ਫੋਰਮਡ, ਜਿੱਦਾਂ ਹੀ ਵੈਕਿਊਮ ਬਣੇਗਾ, the atmospheric pressure in the fluid reservoir forces the fluid in the piston which deflect the rubber cap. kende jidda hi vacuum create hoya na te atmospheric pressure ne ki karna hai, jehda fluid da atmospheric pressure hai ohne ki karna hai, jehda andar rubber cap lagga na, rubber cap appa lagaya siga ohnu deflect kar dena hai. deflect matlab ohnu teda kar dena, thoda ja ohnu utte force pa ke ohnu teda kar dena hai. ਐਂਡ ਐਂਟ ਐਂਟਰਸ ਦੀ ਕੰਪਰੈਸ਼ਨ ਚੈਂਬਰ, ਅਤੇ ਇਹਦਾ ਮਤਲਬ ਕੀ ਹੋਏਗਾ, ਏਅਰ ਜਿਹੜੀ ਹੈ ਅੰਦਰ ਐਂਟਰ ਕਰ ਜਾਏਗੀ। ਜਦੋਂ ਏਅਰ ਅੰਦਰ ਐਂਟਰ ਕਰ ਗਈ ਉਹਨੇ ਕੀ ਕਰਨਾ, ਵੈਕਿਊਮ ਨੂੰ ਡਿਸਟਰੋਏ ਕਰ ਦੇਣਾ। ਵੈਕਿਊਮ ਮਤਲਬ ਖਾਲੀ ਸਪੇਸ ਜਿਹੜੀ ਪੈਦਾ ਹੋ ਗਈ,
ਉਹ ਜਿਹੜੀ ਖਾਲੀ ਸਪੇਸ ਪੈਦਾ ਹੋਈ ਉਹਨੂੰ ਕੌਣ ਖਤਮ ਕਰ ਸਕਦਾ? ਉਹਨੂੰ ਏਅਰ ਹੀ ਖਤਮ ਕਰ ਸਕਦੀ ਹੈ। ਜਿੱਦਾਂ ਹੀ ਏਅਰ ਅੰਦਰ ਆਈ ਉਹ ਵੈਕਿਊਮ ਖਤਮ ਹੋ ਗਿਆ ਅਤੇ ਦੁਬਾਰਾ ਸਿਸਟਮ ਨੇ ਕੰਮ ਕਰਨਾ ਸ਼ੁਰੂ ਕਰਤਾ। ਸੋ ਇਹ ਸੀਗਾ ਤੁਹਾਡਾ ਮਾਸਟਰ ਸਿਲੰਡਰ, ਅਤੇ ਪਹਿਲੇ ਆਪਾਂ ਸਟੱਡੀ ਕੀਤਾ ਸੀਗਾ ਵੀਲ ਸਿਲੰਡਰ, ਹੁਣ ਮਾਸਟਰ ਸਿਲੰਡਰ ਦੀ ਇੱਕ ਟਾਈਪ ਰਹਿ ਗਈ, ਉਹ ਰਹਿ ਗਈ ਟੈਂਡਮ ਮਾਸਟਰ ਸਿਲੰਡਰ, ਉਹ ਅਸੀਂ ਨੈਕਸਟ ਲੈਕਚਰ 'ਚ ਸਟੱਡੀ ਕਰਾਂਗੇ। ਫਿਲਹਾਲ ਅੱਜ ਲਈ ਇੰਨਾ ਹੀ, ਬਾਕੀ ਅਸੀਂ ਨੈਕਸਟ ਲੈਕਚਰ ਦੇਖਾਂਗੇ ਜੀ।